ਲੈ ਕੇ मानुष को
प्रातः अपने कार्य देकर पापी कौन? जब ये मनुष्य 9 महीने तक गर्भ में रहता है वो समय परम है, ये परंपरा के अनुसार मैं बाहर जाने की इच्छा नहीं करता, क्योंकि बाहर जाने से मुझे पाप कर्म करना पड़ेगा और पाप कर्म करने की बात गर्भ में, इस कारण मेरा बार बार गर्भ होना उचित नहीं है। भगवान कृपा से तत्काल ही बच्चे का गर्भ हो जाता है और होते ही भगवान विष्णु की माया से खेल देते सारा। इस कारण कहते हैं वारा करके आते हैं कौन सा और यहाँ करते हैं कौन सा, मानव ग्रह से लाभ हो जाता है। इस प्रकार नमस्कारण स्वरूप आप प्राप्त मानुष योनि को प्राप्त कर अपने तारक का जो उपाय नहीं करता है, अपना कल्याण नहीं चाहता है, उससे हर रूपा की अनुभव होगा। परमपिता परमेश्वर ने हाथ दिया हुआ है, पैर दिया हुआ है, मुंह दिया हुआ है, इतना अच्छा शरीर दिया हुआ है और उत्तम रस में जन्म भी प्राप्त कर चुके हैं, फिर भी अपने हित की बात को जो नहीं सोचते हैं वो परम घाती होते हैं। बिना इसकी रक्षा रक्षा में निकल करना चाहिए, क्योंकि जिंदगी बनी रहेगी तो अनेक शुभ अवसर प्राप्त होता रहेगा। इस जन्म में नरक की लोग व्यवस्थी नहीं करेंगे तो पशु आत्मी उधर माती बाकी कैसे होना है आयु टूटे हुए घड़े की समान, जिस प्रकार घड़े का पानी गिरता है उसी तरह और सत्रों की तरह रोग जो है आक्रमण करते हैं, इसलिए मोक्ष देने वाले कर्म करें। जब तक दुख अपना घर नहीं बनाता है, जब तक दुख अपना घर नहीं करता है, जब तक विपत्तियां नहीं आती है, जब तक इंद्रियों में विकास नहीं होता है, इसके पूर्व ये कर्म का अभ्यास करें, तत्व का अभ्यास करें। ऐसा ना हो घर में आग लगने पर जो कुआं खोलते हैं और दुर्गति है, शरीर में बुढ़ापा आने के पहले अनेक कर्मों में प्राणी अपने ही रूप में सुख दुख को नहीं पहचानते हैं, कोई उत्पन्न हो रहा है, कोई मर रहा है, कोई आपत्त है, कोई कलेर हो रहा है, फिर भी उन्हें कुछ भय नहीं होता है। दान दौलत सफल पाता है, युवा अवस्था उस वक्त है, आयु जो है बिजली की तरह है, इन बातों को जानकर इस समय व्यतीत हो जाता। आप
समाप्त हो जाता। मोज के साधन में ब्रह्मा चिंतन में उद्योग रहे शयन का भय स्थान में विश्वास करने वाले जल के बूंद की तरह शरीर में जीव को दबाकर अस्थिर प्रिय के श्वास में कहीं स्थित रह सकता है। आत्मों को अटल माने अनंत में अपनी अवशिष्ट सिद्ध मानने वाले व्यक्ति सुनकर भी नहीं समझते हैं, पढ़ने पर भी अज्ञात बना रहते हैं। ये कोई नहीं समझता है कि काल रूपी अथवा संसार सागर में मग्न हूं। जल में स्थित कच्चा घड़ा पर पल में नष्ट हो जाता है, नष्ट हो जाता है, मालूम नहीं पड़ता है। उसी तरह पत्थर में है, लहरों को भी उठा जा सकता है, इस आयु में आस्था नहीं हो सकती है। कब क्या होगा, वो काल गुण दान कर सकता है, मेघ पर्वत को बिखेर सकता है, समुद्र के जल को सुखा सकता है, तब शरीर क्या करना है। मेरे पुत्र, मेरी स्त्री, ये काम मैं समाप्त कर चुका, ये अवशिष्ट है, यह काल व्यर्थ हो गया है। ऐसी इच्छा करने वाले को काल अपने फंदे में कर लेता है। जो कर करना है उसको आज करें, जो शाम को करना है उसको प्रातः कर लें, क्योंकि तुमने कितना काम किया है, कितना बाकी है। इस अपने पर आक्रमण कर उद्यम अवस्था ने आकर मार बताया, जिसके सहित आसान लोग हैं इनसे बचने वाले ईश्वर की शरण में क्यों नहीं जाते। प्राणियों को किसका रूपी सुई सुई से कोच कोच कर ये जगत ही ऐसा है, चाहे बालक हो, जवान हो, बुढ़ा हो, वयस्क हो, चाहे जो भी हो, सबको जो है उनको घेर लेती है। जब ये जीव अपने शरीर को त्याग कर जो इसके प्रबंध में रहता है वही दुखी होता है, जिसने इस संसार का त्याग किया है वही सुखी हो गया है, अन्य नहीं। अतः संपूर्ण कष्टों को उत्पन्न करने वाली आपत्तियों का जाना तथा संपूर्ण पापों का आश्रय रूप संसार से ही हो सकती है। जो मनुष्य आयुष्य आहार करने वाली स्थित इंद्रिय रूपी चोर संपूर्ण धन मनुष्य का लूट उसका पास करते, जिस प्रकार मांस लोदक मछली लोहे के कील को नहीं देखती है, उसी तरह आनंद लोग मनुष्य यम बाला को नहीं देखता। प्रातः काल का समय मनमोहन करने में, मध्याह्न का समय खाने पीने में, आसक्तियां ना चढ़ सके,
संत महापुरुषों के साथ संग करने से संसार रूपी रोग की औषधि मिलती है। सत्संग और ज्ञान यही दो निर्माण है, सुबह न सो जाए उसी चीजों से शरीर बना है। भाई बंधु रिश्तेदार सब दो शमशान भूमि से मुंह मोड़ कर वापस आ जाते हैं। किस प्रकार वेद वेद शास्त्रों को पढ़ते हैं परम शास्त्र के ज्ञाता विमल ही होते हैं। मोर आम तत्व को ना जानकर शास्त्रों के अज्ञान में पढ़ते रहते हैं। जैसे अज्ञानी गृणिया बकरी के बालक को गोद में लेकर कुंभ में छुड़े। आप सभी को जो दो तीन दिन हरिद्वार चले जाते हैं कथा नहीं सुनते हैं तो गरुड़ पुराण का महात्म सुनाने से एक से लेकर 16 अध्यायों का फल प्राप्त होता है। श्री भगवान जी बोले कि मैंने सब नदानाम अर्थेव नहीं करते हैं उनका जल ना पीवे क्योंकि वो मदरा के तुल है। इसमें संदेह नहीं देवता का पिता उसके घर को नहीं देखते हैं उनके कोप से कोट दुर्गति को प्राप्त होते हैं। प्रेत कलक को जो सुनता है या सुनाता है वह दोनों पाप से मुक्त हो दुर्गति को नहीं प्राप्त होते हैं। तो पुत्र शांतिक वाला होता है जिसने ना गुरु प्राण ना गया श्राद्ध ना विकोत्सर्ग ना मासिक वार्षिक श्राद्ध किया उसको पुत्र कैसे कहा जाएगा, वो तीर्थ से कैसे मुक्त होगा, अपने माता पिता के कारण में कैसे समाप्त होगा। इसलिए सर्वप्रथम से गुरु पुराण सुनने से धर्म अर्थ काम तथा मोक्ष प्राप्त होता है और सब दुख नष्ट हो जाता है। उन कारक व्यक्त करने वाला पाप नाशक या गुरु पुराण सुनने वालों की इच्छा को प्रकूल करने वाला सर्वदा सुनना चाहिए। इसके सुनने मात्र से ब्राह्मण विद्या का ज्ञाता जिंदगी और सभी लोग जो है हरी देखा दो मिनट बस परंपरा पर नजर से ये प्राप्त करना है। स्वामी जी को अपने चरण में लगा देंगे जो उनकी पत्नी बिना शर्मा जी हैं बेटा करुण शर्मा जी हैं बेटा जो है करुण शर्मा जी हैं करण शर्मा जी हैं उनके बड़े भाई जो है पंडित दिलीप शर्मा जी हैं उनके परिवार को शायद शक्ति देवें और स्वामी जी को अपने चरण में लगा देवें। सभी को जो है बाकी मन का प्रार्थना करो ओम सावित्रवारण्यं भर्गो देवस्य धीमहि
धियो यो न प्रचोद। अब स्वामी जी अपने सदामी देंगे स्वामी नित्यानंद गिरी जी जो आज वृंदावन से विशेष रूप से यहाँ आए हैं कि स्वामी प्रदीप जी का नाम ज्योतिष में कितना निपुण था। साउथाल में एक गुरुद्वारा है जिसको गोल्डन टेंपल कहते हैं, वहां 6 साल पहले एक इलेक्शन हुई थी तो उन्होंने मेरे से ज्योतिष लगवाने के लिए निवेदन किया और मैं स्वामी जी प्रदीप जी के चरणों में यहाँ हाजिर हुआ। मेरे मित्र बदवा जी भी यहाँ आते हैं और इन्होंने भी यहाँ रिकमेंड किया था। जब आकर के उनसे निवेदन किया तो उन्होंने कहा पवन जी संघर्ष होगा परंतु जीत जीएस मल्ली की होगी, आप विश्वास नहीं कर सकते हैं। जो व्यक्ति उस समय इलेक्शन में 2 खड़े थे, एक हिम्मत सिंह था एक जीएस मल्ली जी थे, जो मल्ली था वो जगरामा से था। माताओं बहनों से निवेदन है कि वो कृपया शांति से बात को ध्यान से सुने और जो बाहर भाई बंधु खड़े हैं भगतजन खड़े हैं महाराज जी का प्रवचन होगा उसके उपरांत श्रद्धांजलि होगी। मैं चाहता हूं कि सभी भक्तों से निवेदन है कि वो आकर के पंडाल में कृपया स्थान ग्रहण करने की चेष्टा करें। लंगर में भी जो भोजन की व्यवस्था है उनको 15-20 मिनट के लिए विश्राम दिया जाए। सभी से निवेदन है कि वो आकर के इस मंदिर के प्रांगण में बैठे और आज स्वामी प्रदीप जी के निमित्त जो श्रद्धा सुमन अर्पित करने हैं उसमें शिरकत करें। हाँ तो मैं बात कर रहा था जीएस मल्ली जी की, तो उन्होंने कहा कि पवन जी संघर्ष होगा परंतु जीत इन्हीं की होगी। स्वामी जी आप यकीन नहीं करेंगे, उनको विश्वास नहीं हुआ परंतु प्रदीप जी ने मेरे को बोला कि आप एक काम करो कि 5 लाल रंग के झंडे लेकर के मां भद्रकाली जी के मंदिर पे जाके चढ़ा के आओ। तो मैं कह स्वामी जी जीएस मल्ली जी को श्रद्धा भी नहीं है और मैं चढ़ा दूंगा तो ये काम हो जाएगा, ये मेरा सवाल था, मैंने तर्क किया। तो प्रदीप जी ने मेरे से बोला कि आप मेरे भाई हैं और मैं आपको अपना बड़ा भाई मानता हूं, ये प्रयास आप करो। और इसी दरबार में संकल्प किया, यहां से उन्होंने अरदास की और मैं अपने साथ एक और व्यक्ति को लेकर के साथ में मां भद्रकाली जी के मंदिर में गया और 5 ध्वजा वहां चढ़ा के आया। और ठीक 9 दिन बाद इलेक्शन थी। महाराज जी आप विश्वास करें जीएस मल्ली जी का जो पहला टेलीफोन था वो ये आया इंडिया में कि आप स्वामी प्रदीप जी को नतमस्तक होकर के आओ और वहां जाकर के जागरण में उन्होंने एक फलों का टोकरा भिजवाया वहां इंग्लैंड से यहां पर कि आप वहां जाकर हमारे हाजिर लगवाओ
और स्वामी प्रदीप जी के चरणों में नतमस्तक होके, वो गुरु घर का सिख था, गोल्डन टेम्पल में विश्वास करते हैं। इलेक्शन की ड्यूटी थी, गुरुद्वारे की इलेक्शन थी, परंतु प्रदीप जी के ज्योतिष की वजह से उसकी इतनी श्रद्धा थी, वो हर महीने, हर 15 दिन में, हर 2 महीने में, आज तक भी वो 3 बार वो प्रधान बना। अभी पिछले हफ्ते इलेक्शन हुई है वहां पर गोल्डन टेम्पल की सौतल में, इस बार भी जीएस मलि जी प्रधान बने हैं। ये सब स्वामी प्रदीप जी का आशीर्वाद था। ये मैं आपसे व्यक्ति तक के बारे में बताना चाहता था। अब मैं स्वामी नित्यानंद गिरी जी महाराज 1000 रात, जो हमारे मंदिर जानकीदास जी में भी अक्सर वार्षिक सम्मेलन में आते हैं, स्वामी प्रदीप जी के गुरु जी के आश्रय से उनको जो मानते हैं, उनकी जो श्रद्धा है वो स्वामी नित्यानंद जी के प्रति गुरु भाव से है। मैं चाहता हूँ कि 15 मिनट के लिए स्वामी जी आप अपनी श्रद्धांजलि। तेजस्विनावधीतमस्तु मां विदुषावहै। ॐ शान्ति शान्ति शान्ति। आदि इस नगर के प्रसिद्ध ज्योतिषी के रूप में, समाज सेवी के रूप में हमारे बीच में आज जो स्थूल शरीर के रूप में नहीं है, श्री प्रदीप स्वामी जी, उनके इस भोग पर अपने मन की दुख को व्यक्त करने के लिए, अपने विचार भावनाओं को समर्पित करने के लिए, उनके प्रति श्रद्धा सुमन श्रद्धांजलि अर्पण करने के लिए जो भी भक्तजन समुदाय की बात आती है तो वाणी रुक जाती है। सही बात है, इस धरती पर किसी के शरीर को रहना नहीं है, लेकिन जब कोई व्यक्ति इस रूप में अपने शरीर का परित्याग करता है, चाहे उसके माता हो, पिता हो, भाई हो, गुरु हो, शिष्य हो, पुत्र हो, पुत्री हो, रिश्तेदार हो, नातेदार हो, सबके अंतरात्मा को कष्ट होता है। मुझे तो सही बात यह कह रहा हूँ कि मुझे अभी भी विश्वास नहीं हो रहा है कि वो हमारे बीच में नहीं है। जैसे ही बेटे का फोन गया मेरे पास कि
महाराज जी ऐसी ऐसी घटना घट गई है, मुझे विश्वास नहीं हुआ, मुझे लगा ये क्या बोल रहे हैं। मैंने शहर के दो तीन लोगों को फोन किया उस बात को पुष्टि करने के लिए, कहा भाई ऐसे कैसे ये क्या, अभी तो हमारी पहली बात हुई थी थोड़ी शुरू बात नहीं, तबीयत भी ज़्यादा खराब नहीं थी, लेकिन इस शरीर की जो गति है, इस शरीर पंच भौतिक शरीर की ये विलीन होता है, मिट्टी में मिट्टी करना होगा, लेकिन वास्तविक शरीर नहीं विलीन होता है। उनकी जो कृति है, जो उनका किया हुआ हमारे और आपके प्रति, समाज के प्रति, लोगों के प्रति किया हुआ जो उनका कार्य है, कर्म है, वो उनको मरने नहीं देगा, वो उनको हरदम जिंदा रखेगा। अगर कोई कहे कि हमारे आपके बीच से स्वामी प्रदीप जी चले गए हैं, इस बात को मैं नहीं मानता, व्यक्ति अपने शरीर का त्याग करता है, उनके कर्म, उनकी सद्भावना और उनके अंश के रूप में हमारे पास तीन बेटे हैं, उनके गुण और उनके स्वभाव को ये बेटे तीनों धारण करें और उनके दिखाए हुए समाज के रास्ते, सेवा का भाव, ज्योतिष का कार्य, कर्मकांड का कार्य, धर्म का कार्य, सेवा का कार्य और सिमरन का कार्य, ये तीनों हमारे बच्चे संभालेंगे, तब हमें महसूस होगा कि नहीं, हमारे बीच में प्रदीप स्वामी जी हैं, भले शरीर के रूप में नहीं है लेकिन उनकी आत्मा, उनकी भावना, उनकी रूह, उनकी कृति, उनका यश हमारे बीच में विराजमान है। पहली बार 2007 में 10 साल पहले राम जानकी जानकीदास मंदिर में मैं सम्मेलन में आया था 2007, तो उस कार्यक्रम की अध्यक्षता माता बीना जी और स्वामी प्रदीप जी कर रहे थे। 10 साल पहले की बात बता रहा हूँ, जब फर्स्ट बार मैं आपके नगर कपूरथला में आया था सत्संग में, तो स्वामी जी ने सत्संग खत्म होने के बाद मुझे बड़े प्यार से अपनी गाड़ी में बैठा कर के यहाँ इस मंदिर में ले आए, और मुझे आज भी याद है जब मैं पहली बार आया था, माँ भगवती के दर्शन करने के बाद ऊपर मुझे हॉल में ले गए और कम से कम 2 घंटा ज्योतिष पर उन्होंने चर्चा किया मेरे से। मैं कोई ज्योतिष का ज्ञानी नहीं हूँ, मुझे ज्योतिष का बहुत ज्ञान नहीं है, और प्रदीप स्वामी जी तो ज्योतिष के प्रकांड विद्वान थे, ज्ञानी थे। 2 घंटा ऊपर कमरे में ज्योतिष पर उन्होंने डिस्कस किया और मैंने कहा कि मैं कल तक और सत्संग करूंगा, परसों मुझे जाना है, तो उन्होंने कहा नहीं, परसों हमारे साथ आपको प्रसाद लेना है और यहीं पर लेना है, तब आपको जाना है, हम छोड़कर आएंगे आपको जलंधर तक। फिर वही मंदिर से मुझे अपने जो पुराना मकान है इनका गली में, वहां पर ले गए और मुझे 2 घंटे तक घर में धर्म कर्म आदि की चर्चाओं के साथ हम लोग लगे रहे। उसके बाद मानव के हाथ में होता तो मानव कभी कोई व्यक्ति
भगवान श्री कृष्ण अर्जुन को समझाते हुए गीता में कहते हैं 15वें अध्याय में, ममय वांसो जीवलोके जीवभूत सनातन। हे अर्जुन, ये जो जीव है, जो मनुष्य का शरीर है, ये सनातन है, ये कभी भी समाप्त नहीं होता है, अनंत है। यह केवल अपना चोला बदलता है, अभी इस कलेवर में है, इसके बाद किसी और कलेवर को, किसी और चोले को धारण कर्म के चलता रहता है। और हमारे सनातन धर्म में 84 लाख योनियों का वर्णन मिलता है। कई बार व्यक्ति का जन्म होता है, मृत्यु होता है, 84 लाख बार हम सब मर चुके हैं। कितनी बार? 84। अब आप लोग देखिए, समय 15 मिनट का मिला, मैं ज़्यादा नहीं बोलूँगा, मैं उपदेश देने के लिए आया हूँ। मैं तो सिर्फ जो हमारे ये 3 बच्चे हैं और जो स्वामी जी का ये संपूर्ण परिवार बैठा हुआ है, उनके भाई बंधु आप लोग बैठे हुए हैं, आप सबके दुख में शामिल होने के लिए और आप लोगों के यथासंभव दुख मानने के लिए मैं आया हूँ। ये प्रवचन करने का मौका नहीं है, अवसर नहीं है, ये उपदेश देने का अवसर नहीं है। ये तो जो गहरी चोट इन 3 बच्चों पर लगी है और जो यहाँ बैठी हुई संगत पर लगी है, उसको एक बार भुलाने के लिए, उस दर्द को एक बार भूलने के लिए, जो शास्त्र का मत, वेद पुराण का मत, संत का मत, गुरुओं का मत, जो शास्त्रों में सुना चला आ रहा है, लिखा चला आ रहा है, उसको दोहराने के लिए आया हूँ, क्योंकि यह मौका है। ऐसी स्थिति में मैं स्वामी प्रदीप जी की एक घटना आपको शेयर कर रहा हूँ। शाम को 6 बजे का समय था और उन्होंने फोन किया कि मैं आपके कुटिया में आ रहा हूँ, राणा साहब के पास, डिस्ट्रिक्ट लुधियाना में हमारी एक छोटी सी कुटिया है गुरुद्वारा की ठीक बैक साइड पर। और स्वामी जी, हम 1 घंटे में आपके पास पहुँच जाए। तो मैंने कहा, भी आप हैं कहाँ? बोले, मैं कपूरथला से चलने लगा हूँ। मैंने कहा, 1 घंटे में आप मेरे पास आ जाएंगे? बोले, हाँ मैं आ जाऊँगा। मैंने कहा, कपूरथला तो हमारे यहाँ से कम 100 किलोमीटर से ज़्यादा है, 1 घंटे में कैसे आएंगे? बोले, ये मुझे पता नहीं है, लेकिन हम आ जाएंगे। बेटा भी साथ में था, भैया भी साथ में था। पिंड है, पिंड का रास्ता भी थोड़ा टेढ़ा मेढ़ा है। वहाँ मैं वेट किया, बोले मुझे जाना भी जल्दी है, 1 घंटा कह देना आसान होता है, लेकिन 1 घंटा में 100 किलोमीटर सफ़र करना आसान नहीं है, 100 से 100 किलोमीटर। मैं बीच में फ़ोन किया कि आप अभी कहाँ पहुँचे हैं, 1 घंटा तो होने वाला है, 1 घंटा तो हो गया। तो उनका शब्द था कि मैं गिल चौक क्रॉस कर लिया, गिल चौक से 15 से 20 मिनट लगते हैं। राणा साहब
हमने कहा नहीं, हमारा नहीं ऐसा। सब भगवान का दिया हुआ इस जगत के प्रत्येक जीव ग्रहण करते हैं, इंसान का दिया हुआ कोई नहीं था। लेकिन एक बात उन्होंने बहुत बड़ी कही, महाराज जी इस जीवन में सदैव जो सबकी सेवा करते हैं, सबके लिए जो सद्भावना रखते हैं, उनकी आज्ञा में टाल नहीं सकता। बैठ कर में आना होता था, मिलना होता था, और जब भी मिलते थे तो केवल धर्म कर्म की बात, पूजा पाठ की बात, सत्संग की बात, लोगों के कल्याण की बात, कभी कोई स्वार्थ की बात, कोई और बात नहीं। जितने लोग भी यहाँ आए हम लोग के पास, जो आज भी बैठे हैं यहाँ पर, किसी भी लोगों ने रिश्तेदारी नातेदारी के रूप में भाव भावना अर्पित करने के लिए, व्यक्ति शरीर के रूप में भले ना हो लेकिन आत्मा के रूप में, आत्मा का विनाश नहीं होता है, क्योंकि हम लोगों का संबंध शरीर से होता है। इसलिए ये शरीर का मोह, ये शरीर का प्रेम होना एक स्वाभाविक, ये स्वाभाविक लक्षण है शरीर का शरीर से प्रेम होना, क्योंकि प्रत्यक्ष स्थूल रूप में हमें शरीर की प्राप्ति होती है। तो मैं अपने वाणी को यहीं पर विराम दूंगा और भगवान विश्वनाथ के चरणों में यही प्रार्थना करूंगा कि प्रभु आप हमारे प्रदीप स्वामी जी को अपने चरणों में निवास दें, जिन्होंने जीवन भर माँ भगवती छिन्नमस्तिका देवी माँ चिन्तपूर्णी जी की सेवा की, भगवान भोलेनाथ की सेवा की और अपने पूरे परिवार को एक अच्छे मार्ग पर चलने का संस्कार दिया। आप सबको सदैव प्रत्येक सुख दुख में शामिल हुए और आज जो इस धरती पर स्थूल शरीर के रूप में नहीं है, तो स्वाभाविक है हम सबको दुखी होना, कष्ट होना, भाव और भावना से अस्थूल पूरित होना, ये मानव का एक लक्षण है। राम श्री राम जय राम जय जय राम ओम शांति शांति शांति। जब बहुत ही शोकमय शोक सभा के बैठे हैं और अज साढ़े पूजनीय प्रदीप शर्मा जी की अंतिम विदाई, जिनके क्रिया के आप आए हैं, और प्रदीप शर्मा जी एको परिवार के जेड़े के एक शहर का कपूरथले का और पंजाब का मनिया विद्या
ਔਰ ਸ਼ਾਸਤਰ ਵਿੱਦਿਆ ਦੇ ਵਿੱਚ ਔਰ ਜੋਤਿਸ਼ ਵਿੱਦਿਆ ਦੇ ਵਿੱਚ ਇਹ ਪਰਿਵਾਰ ਦਾ ਨਾਂ ਪੂਰੇ ਪੰਜਾਬ 'ਚ ਔਰ ਕਪੂਰਥਲੇ ਦੇ ਵਿੱਚ ਸਭ ਸਾਡੇ ਤੋਂ ਪਹਿਲਾਂ ਸਵਾਮੀ ਨਿਤਿਆਨੰਦ ਜੀ ਔਰ ਪੰਡਿਤ ਜੀ ਨੇ ਆਪਣੇ ਪ੍ਰਵਚਨਾਂ ਵਿੱਚ ਪ੍ਰਭੂ ਚਰਨਾਂ ਦੇ ਨਾਲ ਜੋੜਨ ਦੇ ਵਾਸਤੇ ਕਾਮਨਾ ਕੀਤੀ ਔਰ ਪ੍ਰਦੀਪ ਸ਼ਰਮਾ ਜੀ ਔਰ ਇਹਨਾਂ ਦੀ ਧਰਮ ਪਤਨੀ ਜਿਨ੍ਹਾਂ ਨੂੰ ਆਪਾਂ ਮਾਤਾ ਮੀਨਾ ਜੀ ਜਿਨ੍ਹਾਂ ਨੇ ਬਹੁਤ ਹੀ ਗਹਿਰੇ ਸਦਮੇ ਦੇ ਵਿੱਚ ਹੈ ਔਰ ਇਹ ਪਰਿਵਾਰ ਜਿਹੜੀ ਕਿ ਇਸ ਅਜੀਤ ਨਗਰ ਦੇ ਵਿੱਚ ਜੇ ਜੰਗਲ 'ਚ ਮੰਗਲ ਹੋਇਆ ਅਤੇ ਇਸ ਮੰਦਰ ਕਰਕੇ ਔਰ ਇਸ ਪਰਿਵਾਰ ਦੀ ਇੰਨੀ ਦੇਣ ਹੈ ਇਸ ਏਰੀਏ ਨੂੰ ਕਿ ਅਸੀਂ ਭੁਲਾਏ ਨਹੀਂ ਜਾ ਸਕਦੇ ਔਰ ਪ੍ਰਦੀਪ ਸ਼ਰਮਾ ਜੀ ਦੇ ਤਿੰਨ ਬੇਟੇ ਔਰ ਬਹੁਤ ਹੀ ਅੱਛੀ ਫੁਲਵਾੜੀ ਇਹਨਾਂ ਦੀ ਤਰੁਣ ਸ਼ਰਮਾ ਜੀ ਵਰੁਣ ਸ਼ਰਮਾ ਔਰ ਕਰਨ ਸ਼ਰਮਾ ਜੀ ਔਰ ਤਰੁਣ ਅਤੇ ਵਰੁਣ ਦੋਨੇ ਬੇਟੇ ਬਾਹਰ ਆ ਔਰ ਜਿਹੜੇ ਕਰਨ ਸ਼ਰਮਾ ਜੀ ਆ ਉਹ ਵੀ ਆਪਣੇ ਦਾਦਾ ਜੀ ਦੇ ਨਕਸ਼ੇ ਕਦਮ 'ਤੇ ਚੱਲਦੇ ਹੋਏ ਪਿਤਾ ਜੀ ਦੇ ਨਕਸ਼ੇ ਕਦਮ 'ਤੇ ਚੱਲਦੇ ਹੋਏ ਔਰ ਆਪਣੇ ਪਰਿਵਾਰ ਦੇ ਨਕਸ਼ੇ ਕਦਮ 'ਤੇ ਚੱਲਦੇ ਹੋਏ ਉਹ ਵੀ ਇਸੇ ਵਿੱਦਿਆ ਦੇ ਵਿੱਚ ਜੋਤਿਸ਼ ਵਿੱਦਿਆ ਦੇ ਵਿੱਚ ਮਾਹਰ ਆ ਔਰ ਉਹ ਪ੍ਰਦੀਪ ਸ਼ਰਮਾ ਜੀ ਉਹਨਾਂ ਨੂੰ ਖੁਦ ਆਪ ਹੱਥੀਂ ਕੰਮ ਸਿਖਾ ਕੇ ਸਾਰਾ ਇਹ ਸਾਰਾ ਉਹਨਾਂ ਨੇ ਬਹੁਤ ਹੀ ਸਾਰੇ ਇਸ ਕੰਮ ਦੇ ਵਿੱਚ ਮਾਸਟਰ ਆ ਔਰ ਸਾਨੂੰ ਬਹੁਤ ਸਾਰੇ ਸ਼ੋਅ ਪ੍ਰਸਤਾਵ ਆਏ ਆ ਔਰ ਸ਼ਹਿਰ 'ਚ ਰਾਜਨੀਤਿਕ ਧਾਰਮਿਕ ਔਰ ਸਾਰੀਆਂ ਸੁਸਾਇਟੀਆਂ ਅੱਜ ਇਸ ਪਰਿਵਾਰ ਦੇ ਨਾਲ ਖੜੀਆਂ ਜੇ ਕਹਿੰਦੇ ਖੁਸ਼ੀ ਦੇ ਵਿੱਚ ਇਕੱਠੇ ਹੋਈਏ ਅਤੇ ਖੁਸ਼ੀ ਵੱਧਦੀ ਹੈ ਗਮ ਦੇ ਵਿੱਚ ਇਕੱਠੇ ਹੋਈਏ ਅਤੇ ਗਮ ਘੱਟਦਾ ਹੈ ਇੱਕ ਸ਼ਾਇਰ ਨੇ ਕਿਹਾ ਜੇ ਜ਼ਿੰਦਗੀ ਕਾ ਸਫ਼ਰ ਹੈ ਚਲਤਾ ਜਾਊਂਗਾ ਜੇ ਜ਼ਿੰਦਗੀ ਕਾ ਸਫ਼ਰ ਹੈ ਚਲਤਾ ਜਾਊਂਗਾ ਜਾਂ ਤਾਂ ਮੰਜ਼ਿਲ ਮਿਲ ਜਾਏਗੀ ਜਾਂ ਮੁਸਾਫਰ ਬਣ ਜਾਊਂਗਾ ਪ੍ਰਦੀਪ ਸ਼ਰਮਾ ਜੀ ਅੱਜ ਆਪਣੀ ਆਖਰੀ ਮੰਜ਼ਿਲ 'ਤੇ ਜਾ ਪਹੁੰਚੇ ਸਾਡੇ ਵਿੱਚ ਬਹੁਤ ਹੀ ਸਾਰੇ ਸ਼ੋਅ ਪ੍ਰਸਤਾਵ ਹਰਿਦੁਆਰ ਤੋਂ ਸ਼ੋਅ ਪ੍ਰਸਤਾਵ ਭੇਜੇ ਜੀ ਸਵਾਮੀ ਕਮਲ ਅਨੰਦ ਜੀ ਸਵਾਮੀ 108 ਕਮਲ ਅਨੰਦ ਜੀ ਸਵਾਮੀ 108 ਸੱਚਦਾਨੰਦ ਜੀ ਸਵਾਮੀ 108 ਦਿਵਿਆਨੰਦ ਜੀ ਜਿਨ੍ਹਾਂ ਨੇ ਆਪਣੇ ਸ਼ੋਕ ਸੰਦੇਸ਼ ਦੇ ਵਿੱਚ ਇਹ ਕਾਮਨਾ ਕੀਤੀ ਹੈ ਕਿ ਪੰਡਿਤ ਪ੍ਰਦੀਪ ਸ਼ਰਮਾ ਜੀ ਨੂੰ ਪ੍ਰਭੂ ਆਪਣੇ ਚਰਨ ਚ ਨਿਵਾਸ ਕਰੇ ਹੋਰ ਵੀ ਕਪੂਰਥਲਾ ਸ਼ਹਿਰ ਤੋਂ ਬਹੁਤ ਸਾਰੇ ਸ਼ੋਕ ਪ੍ਰਸਤਾਵ ਆਏ ਆ ਰਾਮਲੀਲਾ ਦੁਸ਼ਹਿਰਾ ਕਮੇਟੀ ਵੱਲੋਂ ਸ਼ੋਕ ਪ੍ਰਸਤਾਵ ਚਲੋਖੰਡਾ ਵੱਲੋਂ ਆਇਆ ਉੱਥੇ ਰਮੇਸ਼ ਮਹਿਰਾ ਜੀ ਗੋਬਿੰਦ ਰਾਏ ਗੋੜਾ ਜੀ ਔਰ ਕੈਸ਼ੀਅਰ ਸ਼ਾਮ ਸੁੰਦਰ ਜੀ ਇਹ ਵੀ ਆਪਣੇ ਸ਼ੋਕ ਪ੍ਰਸਤਾਵ ਲੈ ਕੇ ਇਸ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਏ ਆ ਔਰ ਸੁਲਤਾਨਪੁਰ ਤੋਂ ਸ਼ੋਕ ਪ੍ਰਸਤਾਵ ਲੈ ਕੇ ਆਏ ਆ ਬੀਜੇਪੀ ਆਗੂ ਪਵਨ ਟੀਲੋ ਜੀ ਉਹ ਵੀ ਇਸ ਪਰਿਵਾਰ ਦੇ ਨਾਲ ਹਨ ਸੋਰੀ ਨੀਟੂ ਜੀ ਉਹ ਵੀ ਇਸ ਪਰਿਵਾਰ ਦੇ ਨਾਲ ਹਮਦਰਦੀ ਜਤਾਉਂਦੇ ਹੋਏ ਔਰ ਜਲੰਧਰ ਤੋਂ ਸ਼ੋਕ ਪ੍ਰਸਤਾਵ ਆਇਆ ਪ੍ਰਕਾਸ਼ ਮਸਾਲੇ ਵਾਲਿਆਂ ਦਾ ਉਹਨਾਂ ਨੇ ਵੀ ਇਸ ਪਰਿਵਾਰ ਦੇ ਨਾਲ ਹਮਦਰਦੀ ਜ਼ਾਹਿਰ ਕੀਤੀ ਹੈ ਔਰ ਸ਼ੋਕ ਪ੍ਰਸਤਾਵ ਬ੍ਰਾਹਮਣ ਸਭਾ ਵੱਲੋਂ ਵੀ ਸ਼ੋਕ ਪ੍ਰਸਤਾਵ ਲੈ ਕੇ ਆਏ ਆ ਲਾਲੀ ਭਾਸਕਰ ਜੀ ਔਰ ਦੀਪੂ ਪੰਡਿਤ ਜੀ ਬਹੁਤ ਬਹੁਤ ਔਰ ਜਾਨਕੀ ਦਾਸ ਮੰਦਰ ਵੱਲੋਂ ਵੀ ਸ਼ੋਕ ਪ੍ਰਸਤਾਵ ਲੈ ਕੇ ਆਇਆ ਸਰਦਾਰੀ ਲਾਲ ਜੀ ਸ਼ਰਮਾ ਔਰ ਪਵਨ ਸੂਦ ਜੀ ਔਰ ਬਹੁਤ ਸਾਰੇ ਇਹਨਾਂ ਦੇ ਕਾਰਿਆਕਰਤਾ ਹੁਣ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਜਿਹੜੇ ਸਾਡੇ ਇੱਥੇ ਕਾਰਿਆਕਰਤਾ ਬੈਠੇ ਆ ਉਹਨਾਂ ਨੂੰ ਮੈਂ ਕਹੂੰਗਾ ਵੀ ਸ਼ਰਧਾਂਜਲੀ ਸਿਰਫ ਇੱਕ ਇੱਕ ਮਿੰਟ ਵਾਸਤੇ ਜ਼ਰੂਰ ਦੇਣ ਤਾਂ ਕਿ ਇਸ ਦਿਵੰਗਤ ਆਤਮਾ ਨੂੰ ਸ਼ਾਂਤੀ ਦੇ ਲਈ ਆਪਾਂ ਕਾਮਨਾ ਕਰਨੀ ਹੈ ਸਭ ਤੋਂ ਪਹਿਲਾਂ ਸ਼੍ਰੀ ਕਰੋੜ ਭਗਵਾਨ ਕੀ ਜੈ
ਹੇ ਮਾਈ ਸੱਚੇ ਜੁਗਨਾ ਵਾਲੀ ਮਾਤਾ ਜੀ ਵਾਲੀ ਸਦਾ ਹੀ ਜੈ ਬੋਲੋ ਸੱਚੇ ਦਰਬਾਰ ਛਿਰਮਸਤਕਾ ਧਾਮ ਕੇ ਸੰਚਾਲਕ ਏਵਮ ਸੰਸਥਾਪਕ ਸਵਾਮੀ ਪ੍ਰਦੀਪ ਹਮਾਰੇ ਵਿੱਚ ਨਹੀਂ ਰਹੇ। ਵੋ ਈਸ਼ਵਰ ਵਾਹਿਗੁਰੂ ਪਰਮਾਤਮਾ ਕੀ ਔਰ ਸੇ ਦੀ ਹੋਈ ਸ਼ਵਾਸੋ ਦੀ ਪੂੰਜੀ ਕੋ ਪੂਰਨ ਕਰਦੇ ਹੋਏ ਗੁਰੂ ਚਰਨੋਂ ਮੈਂ ਜਾ ਬਿਰਾਜੀ। ਇੱਕ ਐਸੀ ਸ਼ਖਸੀਅਤ ਕਪੂਰਥਲਾ ਕੀ ਜੋ ਧਾਰਮਿਕ ਕਾਰਿਓਂ ਮੈਂ ਅਗੜਨੀ ਕੀ ਸਮਾਜਿਕ ਕਾਮੋਂ ਮੈਂ ਬੜ ਚੜ ਕਰ ਹਿੱਸਾ ਲੈਣਾ ਉਨਕੀ ਤਬੀਅਤ ਮੈਂ ਸ਼ਾਮਿਲ ਹਾਂ। ਮੁਝੇ ਲਗਤਾ ਹੈ ਕਿ ਸਵਾਮੀ ਜੀ ਕੇ ਜਾਣੇ ਸੇ ਜੋ ਸਥਾਨ ਇੱਕ ਥੂਆ ਹੈ ਉਸਕੋ ਭਰ ਪਾਣਾ ਕਪੂਰਥਲਾ ਨਿਵਾਸੀਓਂ ਕੇ ਲੀਏ ਨਾਮੁਮਕਿਨ ਹੈ। ਸਵਾਮੀ ਜੀ ਕਾ ਮੁਝੇ ਯਾਦ ਹੈ ਕਿ ਜਬ ਜਾਗਰਣ ਮਹਾਮਾਰੀ ਕਾ ਸ਼੍ਰੀਮਸਕਾ ਧਾਮ ਮੈਂ ਹੋਤਾ ਥਾ ਤੋ ਉਸਸੇ ਇੱਕ ਦਿਨ ਪਹਿਲੇ ਸ਼ੋਭਾ ਯਾਤਰਾ ਕਾ ਆਯੋਜਨ ਜੋ ਹੈ ਵੋ ਸ਼ਿਵ ਮੰਦਿਰ ਮਾਡਲ ਟਾਊਨ ਸੇ ਹੁਆ ਕਰਤਾ ਥਾ ਔਰ ਹਰ ਸਾਲ ਹਮ ਲੋਗੋਂ ਕੋ ਨਿਮੰਤਰਣ ਉਨਕੀ ਔਰ ਸੇ ਆਤਾ ਥਾ ਔਰ ਜਾਗਰਣ ਮੈਂ ਵੀ ਹਮ ਲੋਗੋਂ ਕੀ ਸ਼ਮੂਲੀਅਤ ਜੋ ਹੈ ਹਰ ਸਾਲ ਲਗਭਗ ਹੁੰਦੀ ਥੀ। ਸਵਾਮੀ ਜੀ ਕੇ ਚਲੇ ਜਾਣੇ ਸੇ ਜੋ ਕਾਰਿਆ ਵੋ ਕਰਤੇ ਥੇ ਸਵਾਮੀ ਪ੍ਰਦੀਪ ਉਸ ਲਾਈਨ ਮੈਂ ਸਭਸੇ ਆਗੇ ਲਗੇ ਹੋਏ ਥੇ ਜਿਸ ਲਾਈਨ ਮੈਂ ਹਮ ਸਭ ਵੀ ਲਗੇ ਹੋਏ ਕੋਈ ਜ਼ਰਾ ਆਗੇ ਲਗਾ ਹੋਇਆ ਕੋਈ ਪਿੱਛੇ ਲਗਾ ਹੋਇਆ ਕਿਸੇ ਨੇ ਜ਼ਰਾ ਪਹਿਲੇ ਚਲੇ ਜਾਣਾ ਕਿਸੇ ਨੇ ਬਾਅਦ ਮੈਂ ਜਾਣਾ ਹੈ ਜਾਣਾ ਸਭ ਨੇ ਹੀ ਹੈ। ਮੈਂ ਕਲਾ ਸਾਗਰ ਸੁਸਾਇਟੀ ਕੀ ਔਰ ਸੇ ਯਹਾਂ ਉਨਕੋ ਸ਼ਰਧਾ ਸੁਮਨ ਅਰਪਣ ਕਰਤਾ ਹੂੰ ਵਹੀ ਪਰਿਵਾਰ ਕੇ ਸਾਥ ਦੁੱਖ ਸ਼ੇਅਰ ਵੀ ਕਰਤਾ ਹੂੰ ਔਰ ਈਸ਼ਵਰ ਪਰਮਾਤਮਾ ਸੇ ਬੇਨਤੀ ਕਰਤਾ ਹੂੰ ਕਿ ਉਨਕੇ ਪਵਿੱਤਰ ਆਤਮਾ ਕੋ ਆਪਣੇ ਚਰਨੋਂ ਮੇਂ ਸਥਾਨ ਬਖਸ਼ਿਸ਼ ਕਰੇ ਔਰ ਪਰਿਵਾਰ ਕੋ ਪੀਛੇ ਖਾਣਾ ਮਾਰਨੇ ਕਾ ਬਲ ਬਖਸ਼ਿਸ਼ ਕਰੇ। ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ। ਸਨਾਤਨ ਸਿਟੀ ਹਾਲ ਵੱਲੋਂ ਪ੍ਰਧਾਨ ਐਵਮ ਸਮੂਹ ਸਦੱਸਿਆ ਵਰਿੰਦਰ ਸਰੋਜ ਜੀ ਮਡੋਚੋ ਰਾਣਾ ਜੀ ਔਰ ਮਦਰ ਔਰ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਸ਼ੋਕ ਸੰਦੇਸ਼ ਲੈ ਕੇ ਆਏ ਉਹਨਾਂ ਦੇ ਕੀਏ ਕੈਪਟਨ ਬਲਜੀਤ ਸਿੰਘ ਜੀ ਬਾਜਵਾ ਉਹਨਾਂ ਨੇ ਆਉਣਾ ਤਾਂ ਆਪ ਸੀ ਪਰ ਉਹਨਾਂ ਦੇ ਅਜੇਬਿਆ ਕਰਕੇ ਉਹ ਨਹੀਂ ਆ ਸਕੇ। ਕੈਪਟਨ ਬਲਜੀਤ ਸਿੰਘ ਬਾਜਵਾ ਜੀ ਦੇ ਨਾਲ ਕੌਂਸਲਰ ਮਡੋਲ ਭਸੀਨ ਜੀ ਕੌਂਸਲਰ ਏ ਸੀ ਡੀ ਦੇ ਕੌਂਸਲਰ ਸਰਦਾਰ ਬਲਬੀਰ ਸਿੰਘ ਜੀ ਮੀਰਾ ਅਵਤਾਰ ਸਿੰਘ ਜੀ ਕੌਂਸਲਰ ਔਰ ਉਹਨਾਂ ਦੇ ਨਾਲ ਦੀਪਕ ਸਲਵਾਨ ਜੀ ਇਹ ਵੀ ਸਾਡੇ ਇੱਥੇ ਪਹੁੰਚੇ ਆ ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਜਗਦੀਸ਼ ਸ਼ਰਮਾ ਜੀ ਸੋਮੀ ਰਵਨਾਥ ਜੀ ਸਰਦਾਰ ਕੁਲਦੀਪ ਸਿੰਘ ਜੀ ਭਗਵਾਨ ਦਾਸ ਜੀ ਦਰਨਕਾਰੀਆ ਪਰਿਵਾਰ ਦੇ ਵਿੱਚੋਂ ਉਹ ਵੀ ਇੱਥੇ ਪਹੁੰਚੇ ਭਗਵਾਨ ਦਾਸ ਜੀ ਗਿਆਨ ਸਿੰਘ ਜੀ ਔਰ ਸੁਭਾਸ਼ ਮੁਕੰਦੀ ਜੀ। ਮੈਂ ਦੋ ਮਿੰਟ ਵਾਸਤੇ ਬੇਨਤੀ ਕਰੂੰਗਾ ਸੁਭਾਸ਼ ਮੁਕੰਦੀ ਜੀ ਨੂੰ ਉਹ ਮਾਈਕ ਤੇ ਆਉਣ ਔਰ ਸਾਡੇ ਸਵਰਗੀ ਪ੍ਰਦੀਪ ਸ਼ਰਮਾ ਜੀ ਨੂੰ ਸ਼ਰਧਾਂਜਲੀ ਦੇਣ। ਸੁਭਾਸ਼ ਖੋਸਲਾ ਜੀ ਨੂੰ ਉਹ ਦੋ ਮਿੰਟ ਮਾਈਕ ਤੇ ਆਉਣ ਸੁਭਾਸ਼ ਮੁਕੰਦੀ ਜੀ ਖੋਸਲਾ ਜੀ। ਜੈ ਸ਼੍ਰੀ ਰਾਮ। ਅੱਜ ਅਸੀਂ ਸਾਰੇ ਸਵਾਮੀ ਪ੍ਰਦੀਪ ਜੀ ਨੂੰ ਸ਼ਰਧਾਂਜਲੀ ਦੇਣ ਲਈ ਆਏ ਹਾਂ।
ਉਹਨਾਂ ਬਾਰੇ ਬੜੇ ਡਿਟੇਲ ਵਿੱਚ ਪਹਿਲਾਂ ਦੱਸਿਆ ਗਿਆ, ਪਰ ਮੇਰਾ ਵੀ ਉਹਨਾਂ ਨਾਲ ਕਾਫੀ ਚਿਰ ਤੋਂ ਕੰਟੈਕਟ ਸੀ, ਕਾਫੀ ਚਿਰ ਤੋਂ ਉਹਨਾਂ ਨਾਲ ਆਵਾਜ਼ ਸੀ, ਜਦੋਂ ਵੀ ਮਿਲਦੇ ਸੀ ਬੜੇ ਹੱਸ ਕੇ ਮਿਲਦੇ ਸੀ, ਔਰ ਹਮੇਸ਼ਾ ਹੀ ਜਦੋਂ ਵੀ ਉਹਨਾਂ ਨਾਲ ਕੋਈ ਗੱਲ ਕੀਤੀ ਤਾਂ ਉਹਨਾਂ ਨੇ ਬਹੁਤ ਅੱਛੀ ਸਲਾਹ ਦਿੱਤੀ ਕਿ ਧਾਰਮਿਕ ਕੰਮ ਨੂੰ ਕਿੱਦਾਂ ਚਲਾਉਣਾ, ਔਰ ਉਹਨਾਂ ਨੇ ਇੱਕ ਰਿਕਾਰਡ ਪੇਸ਼ ਕੀਤਾ, ਅਜੀਤ ਨਗਰ ਦੇ ਅੰਦਰ ਆ ਕੇ ਇਹ ਮੰਦਰ ਪਾ ਕੇ ਇਸ ਏਰੀਏ ਨੂੰ ਇੱਕ ਮੈਂ ਕਹਾਂਗਾ ਸਵਰਗ ਬਣਾਤਾ ਉਹਨਾਂ ਨੇ, ਔਰ ਉਹਨਾਂ ਦੀ ਯਾਦ ਵਿੱਚ ਹਰ ਸਾਲ ਮੇਰਾ ਖਿਆਲ ਹੈ ਉਹਨਾਂ ਦਾ ਆਉਣ ਵਾਲਾ ਪਰਿਵਾਰ ਜਿਹੜਾ ਹੈ, ਕਿਉਂਕਿ ਬੱਚੇ ਪੂਰੇ ਸਮਝਦਾਰ ਹੈ ਔਰ ਉਹਨਾਂ ਨੇ ਅੱਛੇ ਉਹਨਾਂ ਨੂੰ ਗੁਣ ਦਿੱਤੇ ਆ, ਉਹ ਉਹਨਾਂ ਨੂੰ ਆਉਣ ਵਾਲੇ ਟਾਈਮ 'ਤੇ ਜੋ ਉਹਨਾਂ ਨੇ ਮੁਹਿੰਮ ਚਲਾਈ ਆ ਜਦੋਂ ਉਹਨਾਂ ਨੇ ਕੀਤਾ, ਉਮੀਦ ਕਰਦੇ ਹਾਂ ਕਿ ਉਹ ਇੱਕ ਤੋਂ ਵੱਧ ਚੜ੍ਹ ਕੇ ਕੰਮ ਕਰਨਗੇ, ਕਿਉਂਕਿ ਉਹਨਾਂ ਦੇ ਬੱਚੇ ਬਹੁਤ ਅੱਛੇ ਆ, ਮਾਤਾ ਜੀ ਆਪ ਬੈਠੇ ਆ, ਮਾਤਾ ਜੀ ਦਾ ਵੀ ਕਾਫੀ ਸਹਿਯੋਗ ਆ ਇਸ ਏਰੀਏ ਦੇ ਵਿੱਚ, ਮੈਂ ਕਿਉਂਕਿ ਬਹੁਤ ਦਾਦਾ ਨੇ ਬੋਲਾਂ ਬੋਲਾਂ 'ਤੇ ਬਹੁਤ ਜਾ ਸਕਦਾ, ਮੈਂ ਸਿਰਫ ਪਰਮਾਤਮਾ ਅੱਗੇ ਪ੍ਰਾਰਥਨਾ ਕਰਾਂਗਾ ਕਿ ਉਹ ਇਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਸਾਰੇ ਪਰਿਵਾਰ ਨੂੰ ਔਰ ਜਿੰਨੇ ਵੀ ਭਗਤ ਜਨ ਉਹਨਾਂ ਦੇ ਬੈਠੇ ਆ ਉਹਨਾਂ ਨੂੰ ਵੀ ਇਸ ਦੁੱਖ ਨੂੰ ਸਹਿਣ ਦੀ ਸ਼ਕਤੀ ਬਖਸ਼ੇ। ਜੈ ਸ਼੍ਰੀ ਰਾਮ। ਅੱਜ ਦੀ ਸ਼ੋਕ ਸਭਾ ਦੇ ਵਿੱਚ ਜਿਸ ਪਰਿਵਾਰ ਦੇ ਨਾਲ ਸ਼ੋਕ ਵਿਅਕਤ ਕਰ ਰਹੇ ਡਾਕਟਰ ਅਮਨ ਕਮਲਾ ਜੀ, ਵਿਜੇ ਖੋਸਲਾ ਜੀ, ਪੰਡਿਤ ਜੀ ਕਾਜਲੀ ਵਾਲੇ ਮਿਲਨ ਪੈਲਸ ਤੋਂ ਸਰਦਾਰ ਜਸਵੀਰ ਸਿੰਘ ਜੀ ਔਰ ਪੱਤਰਕਾਰ ਐਸੋਸੀਏਸ਼ਨ ਵੱਲੋਂ ਸੇਖੜੀ ਜੀ, ਇਹ ਵੀ ਇਸ ਪਰਿਵਾਰ ਦੇ ਨਾਲ ਸ਼ੋਕ ਵਿਅਕਤ ਕਰਦੇ ਹੋਏ ਪ੍ਰਸਤਾਵ ਮਾਤਾ ਭਦਰਕਾਲੀ ਮੰਦਰ ਵੱਲੋਂ ਜੋ ਸ਼ੋਕ ਪ੍ਰਸਤਾਵ ਆਇਆ ਉਹਨਾਂ ਦੇ ਵਿਚਾਰ ਦੋ ਮਿੰਟ ਵਾਸਤੇ ਕਾਂਗਰਸੀ ਆਗੂ ਪਵਨ ਸੂਰ ਜੀ। ਉਜਾਲੇ ਆਪਣੀ ਯਾਦੋਂ ਕੇ, ਉਜਾਲੇ ਆਪਣੀ ਯਾਦੋਂ ਕੇ ਹਮਾਰੇ ਸਾਥ ਰਹਿਣੇ ਦੋ, ਨਾ ਜਾਣੇ ਕਿਸ ਗਲੀ ਮੇਂ ਜ਼ਿੰਦਗੀ ਕੀ ਸ਼ਾਮ ਹੋ ਜਾਏ। ਸਵਾਮੀ ਪ੍ਰਦੀਪ ਜੀ ਇੱਕ ਐਸਾ ਨਿਵੇਕਲਾ ਇਨਸਾਨ ਸੀ ਜਿਸ ਦੀਆਂ ਜਿੰਨੀਆਂ ਵਿੱਚ ਬਹੁਤ ਵੱਡੀ ਮਹਾਰਤ, ਪਰ ਨਾਲ ਨਾਲ ਦਸਵੰਧ ਕੱਢਣਾ, ਦਾਨ ਦੇਣਾ, ਕਿਸੇ ਗਰੀਬ ਦੀ ਮਦਦ ਕਰਨੀ, ਧਰਮ ਸਥਾਨਾਂ ਦੇ ਉੱਤੇ ਆਪ ਜਾ ਕੇ ਸ਼ਿਰਕਤ ਕਰਨੀ, ਇਹ ਉਹਨਾਂ ਦੀ ਜ਼ਿੰਦਗੀ ਦਾ ਏਮ ਸੀ ਜਿਸ ਏਮ ਨੂੰ ਉਹਨਾਂ ਨੇ ਪੂਰਾ ਕੀਤਾ। ਔਰ ਮੈਂ ਦੀ ਗੱਲ ਕਰਾਂ ਜਾਂ ਕਲਾ ਸਾਗਰ ਸੁਸਾਇਟੀ ਦੀ ਗੱਲ ਕਰਾਂ, ਕਿਸੇ ਵੀ ਧਰਮ ਸਥਾਨ ਦੇ ਵਾਸਤੇ ਜਦੋਂ ਸਵਾਮੀ ਜੀ ਔਰ ਮਾਂ ਮੀਨਾ ਜੀ ਕੋਲ ਕੋਈ ਸੰਸਥਾ ਵੀ ਆਈ, ਇਹਨਾਂ ਨੇ ਖਿੜੇ ਮੱਥੇ ਸੇਵਾ ਵੀ ਕੀਤੀ, ਪਰ ਨਾਲ ਜਿੰਨੇ ਬੰਦੇ ਆਏ ਉਹਨਾਂ ਦੀ ਚਾਹ ਪਾਣੀ ਜੇ ਲੰਚ ਟਾਈਮ 'ਚ ਅਤੇ ਖਾਣਾ ਖਿਲਾ ਕੇ ਇੰਨਾ ਸਤਿਕਾਰ ਦੇ ਕੇ ਭੇਜਣਾ ਵੀ ਆਉਣ ਵਾਲੇ ਬੰਦਿਆਂ ਨੇ ਅੰਦਰੋਂ ਸੀਸਾਂ ਦੇ ਕੇ ਉਹ ਸੀਸਾਂ ਦਾ ਹੀ ਇਹ ਆਸ਼ੀਰਵਾਦ ਦਾ ਰੂਪ ਹੈ ਜੋ ਆਪ ਬਹੁਤ ਵੱਡੀ ਸੰਖਿਆ ਵਿੱਚ ਅੱਜ ਇੱਥੇ ਸ਼ਿਰਕਤ ਕਰਨ ਵਾਸਤੇ ਉਹਨਾਂ ਦੇ ਨਿਮਿਤ ਪੁਸ਼ਪਾਂਜਲੀ ਦੇਣ ਵਾਸਤੇ ਆਏ ਹਨ। ਸਾਡੀ ਕਾਂਗਰਸ ਪਾਰਟੀ ਦੇ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਜੀ ਨੇ ਆਪ ਸ਼ਿਰਕਤ ਕਰਨੀ ਸੀ, ਮਨਜੀਤ ਸਿੰਘ ਨਿੱਜਲ ਜੀ ਨੇ ਵੀ ਫੋਨ ਕੀਤਾ, ਸਰਦਾਰ ਬਲਜੀਤ ਸਿੰਘ ਜੀ ਬਾਜਵਾ ਆਪ ਆਏ ਔਰ ਪਾਰਟੀ ਦੇ ਸਾਰੇ ਕਾਰਕੁਨ ਕੌਂਸਲਰ ਸਾਹਿਬਾਨ ਔਰ ਸਾਡੇ ਸਾਰੇ ਕਾਰਜਕਰਤਾ ਇੱਥੇ ਉਹਨਾਂ ਦੀ ਇਸ ਰਸਮ ਦੇ ਵਿੱਚ
ਆਪਣੀ ਹਾਜ਼ਰੀ ਲਗਾਉਣ ਵਾਸਤੇ ਆਏ ਔਰ ਅੱਜ ਦੇ ਇਸ ਮੌਕੇ ਦੇ ਉੱਤੇ ਪਰਿਵਾਰ ਵੱਲੋਂ ਕੁਝ ਸੰਸਥਾਵਾਂ ਨੂੰ ਦਾਨ ਰਾਸ਼ੀ ਦਿੱਤੀ ਗਈ ਹੈ ਔਰ ਉਹ ਸੰਸਥਾਵਾਂ ਦੇ ਆਗੂ ਅਗਰ ਇੱਥੇ ਬੈਠੇ ਹੋਣ ਤਾਂ ਉਹ ਆ ਕੇ ਲੈ ਸਕਦੇ ਹੈ ਜਾਂ ਉਹਨਾਂ ਨੂੰ ਪਹੁੰਚਾ ਦਿੱਤੀ ਜਾਵੇਗੀ। ਹਨੂੰਮਾਨ ਮੰਦਰ ਤਹਿਸੀਲ ਦੇ ਕੋਲ, ਜਾਨਕੀਦਾਸ ਮੰਦਰ, ਸਤ ਨਾਰਾਇਣ ਮੰਦਰ, ਭਗਤੀ ਵਿਦਾਂਤ ਆਸ਼ਰਮ, ਜਠੇਰਿਆਂ ਦਾ ਗੁਰਦੁਆਰਾ, ਸ਼ੀਤਲਾ ਦੇਵੀ ਮੰਦਰ ਜਲੋਖਾਨਾ, ਗਊਸ਼ਾਲਾ ਕਮੇਟੀ ਔਰ ਰਾਮਨਾਥ ਮੰਦਰ ਸਿਟੀ ਹਾਲ ਦੇ ਕੋਲ, ਉਹਨਾਂ ਸੰਸਥਾ ਵਾਲਿਆਂ ਨੂੰ ਵੀ ਨਿਵੇਦਨ ਹੈ। ਸਮੇਂ ਦੀ ਅਧਿਕਤਾ ਨੂੰ ਦੇਖਦੇ ਹੋਏ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਅਸ਼ਵਨੀ ਜੀ ਨੂੰ ਬੇਨਤੀ ਕਰਾਂਗਾ ਸਾਰਿਆਂ ਦੀ ਸ਼ਮੂਲੀਅਤ ਦੀ ਹਾਜ਼ਰੀ ਲਗਵਾ ਲੈਣ ਔਰ ਉਸ ਤੋਂ ਬਾਅਦ ਰਸਮ ਪਗੜੀ ਦੀ ਅਰਦਾਸ ਬੇਨਤੀ ਹੋਏਗੀ ਔਰ ਸਾਰੇ ਪਰਿਵਾਰ ਨੂੰ ਬੇਨਤੀ ਹੈ ਸਾਰਿਆਂ ਨੂੰ ਭੋਜਨ ਕਰਕੇ ਜਾਣਾ, ਭੋਜਨ ਤੋਂ ਬਿਨਾਂ ਨਹੀਂ ਜਾਣਾ। ਸ਼ੁਭ ਪ੍ਰਸਤਾਵ ਹੈ ਮਹਾਮੰਡਲੇਸ਼ਵਰ ਇਸ਼ਵਰ ਸਵਾਮੀ ਜੀ, ਸਵਾਮੀ ਕਮਲਾਨੰਦ ਗਿਰੀ ਜੀ ਮਹਾਰਾਜ ਹਰਦੁਆਰ ਵਾਲਿਓਂ ਵੀ ਆਪਣਾ ਸ਼ੁਭ ਪ੍ਰਸਤਾਵ ਭੇਜਿਆ। ਕਾਂਗਰਸੀ ਆਗੂ ਮਾਸਟਰ ਮਨੋਜ ਸਿੰਘ ਜੀ ਉਹ ਵੀ ਇੱਥੇ ਪਹੁੰਚੇ ਆ ਇਸ ਜੀ ਪਰਿਵਾਰ ਦੇ ਨਾਲ। ਸ਼ਿਵ ਸੈਨਾ ਤੋਂ ਸ਼ੁਭਦੀਪ ਜੀ ਵੱਲੋਂ ਅਤੇ ਅਸ਼ਵਨੀਦੀਪ ਜੀ ਦੇ ਪ੍ਰਦੀਪ ਜੀ ਜੀਜਾ ਜੀ ਦੀ ਸੀ ਔਰ ਇਸ ਪਰਿਵਾਰ ਦੇ ਨਾਲ ਹਰਿ ਓਮ ਕੇਸਵਾਨ ਮਾਧਵਾਨ ਮਾ ਕੇਸਵਾਨ ਮਾਧਵਾਨ ਮਾ ਨਾਰਾਇਣ ਪੀਲੋ ਓਮ ਕੇਸਵਾਨ ਮਾ ਮਾਧਵਾਨ ਪੀਲੋ ਇਹਨਾਂ ਨੂੰ ਪ੍ਰਦੀਪ ਸ਼ਰਮਾ ਜੀ ਨੂੰ ਜਿਹੜੀ ਜੋਤਿਸ਼ ਦਾ ਕੰਮ ਮਿਲਿਆ ਉਹ ਅਖਾਂਡਾ ਵੀ ਮਿਲਿਆ। ਇਹਨਾਂ ਦੇ ਪਿਤਾ ਜੀ ਵੀ ਬਹੁਤ ਮਹਾਨ ਜੋਸ਼ੀ ਸੀ ਸਾਡੇ ਪੰਜਾਬ ਦੇ ਔਰ ਇਹਨਾਂ ਨੇ ਵੀ ਬੜੀ ਸੇਵਾ ਕੀਤੀ, ਦੀਪ ਦੁਖੀਆਂ ਦੀ ਸੇਵਾ ਕੀਤੀ ਜੋਤਿਸ਼ ਦੇ ਵੱਲੋਂ ਵੀ ਔਰ ਮੈਂ ਤਾਂ ਸਮਝਦਾ ਕਿ ਇਹਨਾਂ ਦੇ ਜਾਣ ਦੇ ਨਾਲ ਅੱਜ ਪੰਜਾਬ ਦੇ ਜੋਤਿਸ਼ ਦੇ ਵਿੱਚ ਸੂਰਜ ਛਿਪ ਗਿਆ। ਬਹੁਤ ਵੱਡੀ ਸੇਵਾ ਕੀਤੀ ਇਹਨਾਂ ਨੇ। ਇਹ ਮੰਦਰ ਜਿਹੜਾ ਬਣਾਇਆ ਇੱਕ ਛੋਟੀ ਜਿਹੀ ਗੱਲ ਨਹੀਂ, ਅਸੀਂ ਕਮਰਾ ਬਣਾਉਣਾ ਹੋਵੇ ਤਾਂ ਅਸੀਂ ਬਹੁਤ ਗੱਲ ਸੁਣਦੇ ਹਾਂ ਔਰ ਆਪਣੀ ਹਿੰਮਤ ਦੇ ਨਾਲ ਸਾਰਾ ਮੰਦਰ ਇਹਨਾਂ ਨੇ ਬਣਾਇਆ। ਇਸ ਦੁੱਖ ਦੀ ਘੜੀ ਵਿੱਚ ਅਸੀਂ ਮਾਤਾ ਪੱਤਰਕਾਲੀ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਇਹ ਦਾਦੀ ਇਹੋ ਜਿਹੀ ਬਿਰਧ ਆਤਮਾ ਜਿਹੜੀ ਹੈ ਉਹਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ, ਜਿੰਨੇ ਵੀ ਮਿੱਤਰ ਦੋਸਤ ਇੱਥੇ ਆਏ ਨੇ ਉਹਨਾਂ ਸਾਰਿਆਂ ਨੂੰ ਇਹ ਦੁੱਖ ਸਹਿਣ ਦੀ ਸ਼ਕਤੀ ਦੇਵੇ ਕਿਉਂਕਿ ਮੌਤ ਜਿਹੜੀ ਹੈ ਉਹ ਕਿਸੇ ਵੇਲੇ ਵੀ ਆ ਸਕਦੀ ਹੈ। ਸਾਡੇ ਰਿਸ਼ੀਆਂ ਮੁਨੀਆਂ ਨੇ, ਮੰਤਾਂ ਨੇ, ਸੰਤਾਂ ਮਹਾਤਮਾਂ ਨੇ, ਯੋਗੀਆਂ ਨੇ ਬਹੁਤ ਤਪੱਸਿਆ ਕੀਤੀ ਔਰ ਕੋਸ਼ਿਸ਼ ਕੀਤੀ ਕਿ ਮੌਤ ਦਾ ਇਲਾਜ ਦੇਵੇ ਵੀ ਸਵਾਸਾਂ ਦੀ ਪੂੰਜੀ ਹੈ ਉਹ ਅਸੀਂ ਭੋਗ ਕੇ ਜਾਣੀ ਹੈ। ਅਸੀਂ ਦਿਨ ਜਾਂ ਸਾਲਾਂ ਦੇ ਹਿਸਾਬ ਨਾਲ ਹੀ ਇੱਥੇ ਆਏ, ਜਦੋਂ ਸਾਡੇ ਸਵਾਸ ਪੂਰੇ ਹੋ ਗਏ ਹਰ ਆਦਮੀ ਨੂੰ ਇਸ ਯੋਗਾ ਛੱਡਣਾ ਪਏਗਾ। ਇਸ ਕਿਉਂਕਿ ਮੈਨੂੰ ਇਸ਼ਾਰਾ ਵੀ ਹੋ ਰਿਹਾ ਹੈ ਇਸ ਵਾਸਤੇ ਅਸੀਂ ਇਹੀ ਨਿਸ਼ਕਾਮ ਸੇਵਾ ਕੀਤੀ ਹੈ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੀ ਔਰ ਪਿੱਛੇ ਪਰਿਵਾਰ ਨੂੰ ਇਹ ਪਾਰਾ ਮੰਨਣ ਦਾ ਬਲ ਬਖਸ਼ੀ। ਰਾਮਲੀਲਾ ਦੁਸਹਿਰਾ ਕਮੇਟੀ ਸ਼ਿਵਪੁਰ ਵੱਲੋਂ ਵੀ ਸ਼ੋਕ ਪ੍ਰਸਤਾਵ ਆਇਆ ਹੈ। ਮਾਤਾ ਭਦਰਕਾਲੀ ਮੇਲਾ ਕਮੇਟੀ ਔਰ ਬ੍ਰਾਹਮਣ ਸਭਾ ਸ਼ਿਵਪੁਰ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ। ਐਕਸ ਕੌਂਸਲਰ ਰਜਿੰਦਰ ਸ਼ਾਹ ਜੀ ਉਹਨਾਂ ਵੱਲੋਂ ਵੀ ਮੈਂ ਹਾਜ਼ਰੀ ਬੋਲਾਂ
ਪਰ ਸਮੇਂ ਤੋਂ ਮੰਨੀ ਹੋਈ ਹੈ ਬਾਕੀ ਤੁਹਾਡਾ ਕੌਂਸਲਰ ਅਵਤਾਰ ਸਿੰਘ ਜੀ ਕੋਲੋਂ ਔਰ ਕੌਂਸਲਰ ਜਗਵੀਰ ਸਿੰਘ ਜੀ ਵੱਲੋਂ ਮੈਂ ਥੈਂਕ ਦੇ ਸਕਿਆ। ਸਾਡੇ ਵਿੱਚ ਪੱਤਰਕਾਰ ਗੌਰਵ ਬੜੀਆ ਜੀ ਉਹ ਵੀ ਸਾਡੇ ਵਿੱਚ ਉਪਸਥਿਤ ਹਨ, ਬਹੁਤ ਬਹੁਤ ਧੰਨਵਾਦ। ਸ਼ਰਮਾ ਜੀ ਜਿਨ੍ਹਾਂ ਨੇ ਆਪਣੇ ਦਾਦਾ ਜੀ ਕੋਲੋਂ ਪਿਤਾ ਜੀ ਕੋਲੋਂ ਜੋਤਿਸ਼ ਵਿੱਦਿਆ ਗ੍ਰਹਿਣ ਕੀਤੀ ਅਤੇ ਹੋਰ ਵੀ ਉਹਨਾਂ ਨੇ ਵੇਦਾਂਤ ਦੀਆਂ ਗੱਲਾਂ ਨੂੰ ਸਮਝਿਆ ਔਰ ਜਾਣਿਆ, ਸਾਡੀ ਭੈਣ ਮੀਨਾ ਜੀ ਮਾਤਾ ਦੇਵਾ ਜੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਉਹਨਾਂ ਦੀ ਛਤਰਸ਼ਾਹ ਥੱਲੇ ਮੰਦਰ ਦਾ ਬਹੁਤ ਵਧੀਆ ਨਿਰਮਾਣ ਹੋਇਆ ਹੈ। ਸਾਨੂੰ ਬੜਾ ਦੁੱਖ ਦਾ ਪ੍ਰਗਟਾਵਾ ਹੈ ਕਿ ਪ੍ਰਦੇਸ਼
ਪ੍ਰਦੀਪ ਸ਼ਰਮਾ ਜੀ ਇੱਕ ਕਵੇਲੇ ਸਾਨੂੰ ਛੱਡਣ ਛੋੜਾ ਦੇ ਕੇ ਚਲੇ ਗਏ ਨੇ ਔਰ ਉਹਨਾਂ ਦੀ ਸ਼ਹਿਰ ਔਰ ਸਮਾਜ ਬਹੁਤ ਵੱਡੀ ਕਮੀ ਮਹਿਸੂਸ ਕਰਦਾ ਹੈ ਔਰ ਇਹਨਾਂ ਬੱਚਿਆਂ ਦੀ ਪਿੱਠ 'ਤੇ ਸਾਰਾ ਸ਼ਹਿਰ ਹੱਥ ਰੱਖਦਾ ਹੈ ਕਿ ਪ੍ਰਦੀਪ ਸ਼ਰਮਾ ਦੀ ਬੱਚਿਆਂ ਨੂੰ ਭਗਵਾਨ ਕਿਰਪਾ ਕਰੇ ਇਹਨਾਂ ਦੀ ਦੀਰਘ ਆਯੂ ਕਰੇ ਇਹਨਾਂ ਇਸੇ ਉਹਨਾਂ ਦੇ ਮਿਸ਼ਨ ਨੂੰ ਉਸ ਤਰ੍ਹਾਂ ਹੀ ਚਲਾਉਂਦੇ ਰਹਿਣ ਜੈ ਸ਼੍ਰੀ ਰਾਮ ਪ੍ਰਦੀਪ ਜੀ ਦਾ ਚਲੇ ਜਾਣਾ ਬੇਵਕਤ ਦੀ ਮੌਤ ਹੈ ਹਲੇ ਸਮਾਂ ਨਹੀਂ ਸੀ ਜਾਂਦਾ ਬਹੁਤ ਛੋਟੀ ਉਮਰ ਦੇ ਵਿੱਚ ਚਲੇ ਗਏ ਔਰ ਇਸ ਕਪੂਰਥਲੇ ਨੂੰ ਨਗਰ ਨਿਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਸਾਰੇ ਪੰਜਾਬ ਨੂੰ ਬਹੁਤ ਦੁੱਖ ਹੈ ਔਰ ਬਹੁਤ ਵੱਡਾ ਘਾਟਾ ਪਿਆ ਸਵਾਮੀ ਜੀ ਇੱਕ ਬਹੁਤ ਹੀ ਨੇਕ ਦਿਲ ਇਨਸਾਨ ਬਹੁਤ ਵਧੀਆ ਜੋਸ਼ੀ ਪੰਜਾਬ ਦੇ ਮੰਨੇ ਹੋਏ ਜਿਨ੍ਹਾਂ ਨੂੰ ਗੋਲਡ ਮੈਡਲ ਮਿਲਿਆ ਸੀ ਔਰ ਦੀਨ ਦੁਖੀਆਂ ਦੀ ਸੇਵਾ ਕਰਨ ਵਾਲੇ ਸਮਾਜ ਦੀ ਸੇਵਾ ਕਰਨ ਵਾਲੇ ਸਾਰੇ ਮੰਦਰਾਂ 'ਚ ਜਾ ਕੇ ਸੇਵਾ ਕਰਦੇ ਸੀ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਬਹੁਤ ਲੰਬੇ ਸਮੇਂ ਤੱਕ ਦੁਨੀਆ ਯਾਦ ਰੱਖੂਗੀ ਔਰ ਉਹਨਾਂ ਨੇ ਜਿਹੜੇ ਪੂਰਨੇ ਪਾਏ ਉਹਨਾਂ ਨੂੰ ਸੰਸਕਾਰ ਆਪਣੇ ਪਰਿਵਾਰ ਤੋਂ ਮਿਲੇ ਪੰਡਿਤ ਜੈ ਸ਼੍ਰੀ ਰਾਮ ਜੀ ਇੱਕ ਮੰਨੇ ਹੋਏ ਸੀ ਸਾਡੇ ਪੰਜਾਬ ਦੇ ਜੋਸ਼ੀ ਔਰ ਇਹੀ ਸੰਸਕਾਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਦਿੱਤੇ ਨੇ ਉਹਨਾਂ ਦਾ ਬੇਟਾ ਤਰੁਣ ਸ਼ਰਮਾ ਉਹਨਾਂ 8-9 ਸਾਲ ਤੋਂ ਉਹਨਾਂ ਦੇ ਨਾਲ ਇਹ ਕੰਮ ਕਰ ਰਿਹਾ ਹੈ ਹੁਣ ਗੱਦੀ ਉਹਨਾਂ ਨੂੰ ਦਿੱਤੀ ਹੈ ਔਰ ਮੈਂ ਤਾਂ ਇਲਾਕਾ ਨਿਵਾਸੀਆਂ ਨੂੰ ਜਿੰਨੇ ਵੀ ਨੇ ਸਾਰੇ ਉਹਨਾਂ ਨੂੰ ਇਹੀ ਬੇਨਤੀ ਕਰਾਂਗਾ ਜਿਸ ਤਰ੍ਹਾਂ ਤੁਸੀਂ ਪ੍ਰਦੀਪ ਸ਼ਰਮਾ ਜੀ ਵੇਲੇ ਸਹਿਯੋਗ ਦਿੰਦੇ ਸੀ ਇਹਨਾਂ ਨੂੰ ਸਾਰਿਆਂ ਨੂੰ ਔਰ ਆਉਣ ਵਾਲੇ ਸਮੇਂ ਵਿੱਚ ਵੀ ਇਸ ਪਰਿਵਾਰ ਨੂੰ ਆਪਣਾ ਪੂਰਨ ਸਹਿਯੋਗ ਦਿਓ ਤਾਂ ਕਿ ਜਿਹੜਾ ਆਦਮੀ ਚਲਾ ਗਿਆ ਉਹਦੀ ਆਤਮਾ ਨੂੰ ਪਤਾ ਲੱਗੇ ਕਿ ਮੈਂ ਲੋਕਾਂ ਦਾ ਭਲਾ ਕੀਤਾ ਔਰ ਅੱਜ ਲੋਕ ਜਿਹੜੇ ਆ ਸਾਡੇ ਪਰਿਵਾਰ ਨਾਲ ਜੁੜੇ ਹੋਏ ਆ ਸਾਨੂੰ ਇਸ ਉਹਨਾਂ ਦੇ ਜਾਣ ਦਾ ਬਹੁਤ ਦੁੱਖ ਹੈ ਔਰ ਕਿਉਂਕਿ ਕੀਤਾ ਕੁਝ ਵੀ ਨਹੀਂ ਸਕਦਾ ਜਿੰਨੀ ਸਵਾਸਾਂ ਦੀ ਪੂੰਜੀ ਲੈ ਕੇ ਆਏ ਸੀ ਉਨੀ ਭੁਗਤਣੀ ਆ ਇੱਕ ਸਵਾਸ ਵੀ ਅਸੀਂ ਜ਼ਿਆਦਾ ਨਹੀਂ ਲਾ ਸਕਦੇ ਸਾਡੇ ਧਾਰਮਿਕ ਗ੍ਰੰਥ ਜਿੰਨੇ ਵੀ ਸ਼ਾਸਤਰ ਨੇ ਇਹੀ ਸਾਨੂੰ ਸਿੱਖਿਆ ਦਿੰਦੇ ਆ ਕਿ ਇਸ ਜੀਵਨ ਵਿੱਚ ਵਧੀਆ ਕਰਮ ਕਰੋ ਅੱਛਾ ਕਰਮ ਕਰੋ ਔਰ ਜਾਣਾ ਸਭ ਨੇ ਆ ਪਰ ਬੇਵਕਤ ਦੀ ਮੌਤ ਹੈ ਹਲੇ ਜਾਣ ਦਾ ਸਮਾਂ ਨਹੀਂ ਸੀ ਉਹਨਾਂ ਦਾ ਅਸੀਂ ਉਹਨਾਂ ਨੂੰ ਆਪਣੇ ਪ੍ਰਣਾਮ ਕਰਦੇ ਹਾਂ ਨਮਨ ਕਰਦੇ ਹਾਂ ਉਸ ਨੇ ਦੇਖਿਆ ਕਿ ਹਰ ਅੱਖ ਦੇ ਵਿੱਚ ਅੰਸੂ ਸੀ ਜਿੱਦਣ ਉਹਨਾਂ ਦਾ ਸੰਸਕਾਰ ਕੀਤਾ ਗਿਆ ਔਰ ਇਹੀ ਹੁੰਦਾ ਆਦਮੀ ਦਾ ਜਿਹੜਾ ਆਦਮੀ ਚਲਾ ਗਿਆ ਉਸਦੀ ਕਮੀ ਪੂਰੀ ਨਹੀਂ ਹੋ ਸਕਦੀ ਪਰ ਈਸ਼ਵਰ ਜਿਹੜਾ ਹੈ ਉਹ ਕਿਰਪਾ ਕਰੇ ਇਸ ਪਰਿਵਾਰ ਦੇ ਜ਼ਖਮਾਂ 'ਤੇ ਮੱਲਮ ਲਾਵੇ ਔਰ ਇਹ ਜਿਹੜਾ ਪਰਿਵਾਰ ਹੈ ਇਸੇ ਤਰੀਕੇ ਨਾਲ ਉਹਨਾਂ ਦੇ ਪੂਰਨਿਆਂ ਦੇ ਚੱਲਦੇ ਹੋਏ ਇਹ ਜਨਤਾ ਦੀ ਲੋਕਾਂ ਦੀ ਸੇਵਾ ਕਰਦੇ ਰਹਿਣ ਓਮ ਸ਼ਾਂਤੀ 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 ਅੱਜ ਸਵਾਮੀ ਪ੍ਰਦੀਪ ਜੀ ਦੇ ਅਕਸਮਾਤ ਚਲਾਉਣੇ ਤੋਂ ਬਾਅਦ ਰਸਮ ਕਿਰਿਆ ਦੇ ਉੱਤੇ ਸ਼ਹਿਰ ਦੀਆਂ ਵੱਖਰੀਆਂ ਵੱਖਰੀਆਂ ਧਾਰਮਿਕ ਸੰਸਥਾਵਾਂ ਸਮਾਜਿਕ ਸੰਸਥਾਵਾਂ ਅਤੇ ਰਾਜਨੀਤਿਕ ਲੋਕਾਂ ਨੇ ਆ ਕੇ ਆਪਣੀ ਸ਼ਰਧਾ ਦੇ ਸੁਮਨ ਅਰਪਿਤ ਕੀਤੇ ਆ ਔਰ ਅੱਜ ਦੇ ਇਸ ਇਕੱਤਰਤਾ ਵਿੱਚ ਜੋ ਲੋਕਾਂ ਨੇ ਆਪਣਾ ਹੁੰਗਾਰਾ ਦਿੱਤਾ ਹੈ ਇਹ ਚਿੰਨ ਮਸਤਕਾ ਮੰਦਿਰ ਦੇ ਵਿੱਚ ਦਿਲ ਸਿੱਟਣ ਨੂੰ ਜਗ੍ਹਾ ਨਹੀਂ ਸੀ ਉਹਨਾਂ ਦੇ ਜੋਤਿਸ਼ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਜੋ ਨੇਚਰ ਸੀ ਦਾਨ ਕਰਨਾ ਪੁੰਨ ਕਰਨਾ ਭਲਾ ਕਰਨਾ ਲੋਕਾਂ ਦਾ ਭਲਾ ਕਰਨਾ ਗਰੀਬਾਂ ਦਾ ਭਲਾ ਕਰਨਾ ਉਹਦੇ ਕਰਕੇ ਅੱਜ ਦੀ ਇਸ ਇਕੱਤਰਤਾ ਵਿੱਚ ਦੇਖ ਰਿਹਾ ਸੀ ਸਮਾਜ ਦੇ ਅਲੱਗ ਅਲੱਗ ਲੋਕ ਜਿਹੜੇ ਆਏ ਇਹ ਉਸ ਦਿਵੰਗਤ ਆਤਮਾ ਨੂੰ ਨਤਮਸਤਕ ਹੋਣ ਵਾਸਤੇ ਆਏ ਔਰ ਉਹਨਾਂ ਨੇ ਆਪਣੇ ਆ ਕੇ ਹਾਜ਼ਰੀ ਲਵਾਈ ਔਰ ਉਹਦੇ ਵਿੱਚ ਉਹਨਾਂ ਨੇ ਉਸ ਦਿਵੰਗਤ ਆਤਮਾ ਪ੍ਰਤੀ ਪਰਮ ਪਿਤਾ ਪਰਮਾਤਮਾ ਨੂੰ ਬੇਨਤੀ ਕੀਤੀ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ ਔਰ ਪਿੱਛੇ ਪਰਿਵਾਰ ਨੂੰ ਸਾਰੀ ਸੰਗਤ ਨੂੰ ਇਹ ਪਾਣਾ ਸਦਮਾ ਬਰਦਾਸ਼ਤ ਕਰਨ ਦਾ ਬਲ ਬਖਸ਼ਿਆ ਜੈ ਸ਼੍ਰੀ ਰਾਮ ਜੈ ਮਾਤਾ ਦੀ ਹਾਂਜੀ ਜੈ ਮਾਤਾ ਜੀ ਛਿੰਨ ਮਸਤਕਾ ਮੰਦਿਰ ਮਾਤਾ ਚਿੰਤਪੁਰਨੀ ਅਜੀਤ ਨਗਰ ਕਪੂਰਥਲਾ ਤੋਂ ਮੈਂ ਬੋਲ ਰਿਹਾ ਜੀ ਇਹ ਪੰਡਿਤ ਪ੍ਰਦੀਪ ਸ਼ਰਮਾ ਜੀ ਦਾ ਆਪਣੇ ਹੱਥੀਂ ਬਣਾਇਆ ਮੰਦਿਰ ਹੈ ਜੀ ਉਹਨਾਂ ਦਾ ਆਪਣੇ ਹੱਥੀਂ ਬਣਾਇਆ ਮੰਦਿਰ ਹੈ ਜੀ ਅਤੇ ਅਸੀਂ 45 ਸਾਲ ਤੋਂ
ਇੱਥੇ ਆਉਂਦੇ ਹਾਂ ਜੀ। ਅਤੇ ਉਹ ਜੁੱਤ ਜਿੱਥੇ ਇੰਨੇ ਗਿਆਤਾ ਸੀ ਉਹ ਉਂਗਲਾਂ ਦੇ ਉੱਤੇ ਵੀ ਉਂਗਲਾਂ 'ਤੇ ਹਿਸਾਬ ਕਰਕੇ ਦੱਸ ਦਿੰਦੇ ਹੁੰਦੇ ਸੀ ਕਿਸੇ ਦੇ ਭਵਿੱਖ ਬਾਰੇ ਜੀ। ਅਤੇ ਪੰਡਿਤ ਪ੍ਰਦੀਪ ਜੀ ਦਾ ਜਾਣਾ ਸਾਡੇ ਲਈ ਬੜਾ ਅਸਹਿ ਹੈ ਜੀ। ਅਤੇ ਉਹ ਇੰਨੇ ਦਿਆਲੂ ਅਤੇ ਸੇਵਾਦਾਰ ਸੀ, ਗਰੀਬਾਂ ਦੀ ਸੇਵਾ ਕਰਦੇ ਸੀ, ਮਿੱਠੇ ਸੁਭਾਅ ਦੇ ਸੀ। ਉਹ ਜਦੋਂ ਕਿਸੇ ਨਾਲ ਸੰਵਾਦ ਕਰਦੇ ਸੀ, ਕਿਸੇ ਨਾਲ ਗੱਲਬਾਤ ਕਰਦੇ ਸੀ, ਪ੍ਰਵਚਨ ਕਰਦੇ ਸੀ, ਉਹ ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਸਾਡੇ ਮਨ ਦੇ ਉੱਤੇ ਕੋਈ ਫਹਿਲ ਗਾ ਰਿਹਾ ਹੋਵੇ, ਕੋਈ ਟਕੋਰ ਕਰ ਰਿਹਾ ਹੋਵੇ। ਉਹ ਦਿਲ 'ਚੋਂ ਨਹੀਂ ਭੁਲਾਏ ਜਾ ਸਕਦੇ। ਇਹਨਾਂ ਦਾ ਸੁਣ ਕੇ ਸਾਡੇ ਅੱਖਾਂ 'ਚੋਂ ਅਕਸਰ ਹੰਝੂ ਆ ਜਾਂਦੇ ਨੇ ਅਤੇ ਉਹਨਾਂ ਦੀ ਅਕਸਰ ਤਸਵੀਰ ਸਾਡੇ ਸਾਹਮਣੇ ਨਜ਼ਰ ਆਉਂਦੀ ਰਹਿੰਦੀ ਹੈ। ਅਤੇ ਮੈਂ ਮਹਾਰਾਣੀ ਅੱਗੇ, ਉਸ ਪਰਮਾਤਮਾ ਅੱਗੇ, ਭੋਲੇ ਸ਼ੰਕਰ ਜੀ ਅੱਗੇ ਅਰਦਾਸ ਕਰਨਾ ਹਾਂ ਕਿ ਇਸ ਵਿਛੜੀ ਰੂਹ ਨੂੰ ਜਿਹੜੇ ਅਚਾਨਕ ਸਾਨੂੰ ਵਿਛੋੜਾ ਦੇ ਕੇ ਚਲੇ ਗਏ ਉਹ ਆਪਣੇ ਕਦਮਾਂ ਦੇ ਵਿੱਚ ਥਾਂ ਦੇਣ, ਉਹਨੂੰ ਆਪਣੇ ਕਦਮਾਂ ਦੇ ਵਿੱਚ ਆਪਣੇ ਕਦਮਾਂ ਦੇ ਵਿੱਚ ਟਿਕਾਈ ਰੱਖਣ, ਆਪਣੇ ਕਦਮਾਂ ਦੇ ਵਿੱਚ ਬਹਾਈ ਰੱਖਣ। ਜੈ ਮਾਤਾ ਜੀ। ਹਾਂਜੀ, ਮੈਂ ਜਿੱਦਣ ਉਹਨਾਂ ਨੂੰ ਮਿਲਣ ਆਈ, 10 ਤਰੀਕ ਨੂੰ ਵਧਾਈਆਂ ਦੇਣ ਆਈ ਹਾਂ, 10 ਅਕਤੂਬਰ ਨੂੰ ਜਨਮ ਦਿਨ ਦੀਆਂ, ਮੈਂ ਉਹਨਾਂ ਨੂੰ ਮਿਲੀ ਹਾਂ। ਮੈਂ ਕਿਹਾ ਸਵਾਮੀ ਜੀ ਮੈਨੂੰ ਕਹਿੰਦੇ ਚੱਲੀ ਭੈਣ, ਮੈਂ ਕਿਹਾ ਨਹੀਂ ਮੈਂ ਸਵਾਮੀ ਜੀ ਮੈਂ ਚੱਲੀ ਹਾਂ। ਕਹਿੰਦੇ ਨਹੀਂ ਜਾਣਾ, ਬਹਿ ਜਾਓ ਤੁਸੀਂ। ਮੈਂ ਕਿਹਾ ਆਪਾਂ ਸਵਾਮੀ ਜੀ ਪ੍ਰਵੇਸ਼ 'ਤੇ ਮਿਲਾਂਗੇ। ਕਹਿੰਦੇ ਨਹੀਂ ਭੈਣ ਬਹਿ ਜਾ, ਨਹੀਂ ਮਿਲਣਾ। ਮੇਰੇ ਮੋਢੇ 'ਤੇ ਹੱਥ ਮਾਰ ਕੇ ਕਹਿੰਦੇ ਨਹੀਂ ਮਿਲਣਾ। 10 ਸਾਲ ਹੋ ਗਏ ਉਹਨਾਂ ਨੂੰ, ਬੇਟੇ ਨੂੰ ਵੀ ਨਾਲ ਬਿਠਾਉਂਦੇ ਆ ਗੱਦੀ ਦੇ ਉੱਤੇ। ਹੁਣ ਇਹ ਜਿਹੜੀ ਇਹ ਸਿਆਹੀ ਹੈ, ਉਹਨਾਂ ਦਾ ਬੇਟਾ, ਉਹਨਾਂ ਦਾ ਨਾਮ ਕਮਾਏ ਦਾ। ਸਵਾਮੀ ਜੀ ਦੁਨੀਆ ਤੋਂ ਬਹੁਤ ਨਾਮ ਕਮਾ ਗਏ ਨੇ, ਬਹੁਤ ਲੈ ਗਏ ਨੇ। ਮਿਹਨਤ ਕੋਲੋਂ ਕਦੀ ਉਹਨਾਂ ਨੇ ਇੰਝ ਕਰਕੇ ਕੋਈ ਚੀਜ਼ ਨਹੀਂ ਸੀ ਲਈ, ਮੈਂ ਦੇਣੀ, ਮੇਰੀ ਮੁੱਠੀ ਬੰਦ ਕਰ ਦੇਣੀ, ਪੈਂਦਰ ਕੋਲ ਪੈਸਾ ਨਹੀਂ ਲੈਣਾ। ਮੇਰੇ ਬੱਚਿਆਂ ਨੂੰ ਉਹਨਾਂ ਨੇ ਬਹੁਤ ਸਾਥ ਦਿੱਤਾ, ਬਾਲਾ ਜੀ ਨੇ ਬਹੁਤ ਸਾਥ ਦਿੱਤਾ, ਮੇਰੀ ਮਾਂ ਨੇ, ਮੇਰੀ ਮਾਂ ਬਹੁਤ ਬੜੀ ਹੈ। ਮੈਂ ਦੁਖੀ ਬਹੁਤ ਸੀ, ਮੈਂ ਬੜੀ ਮੁਸੀਬਤ 'ਚ ਸੀ, ਮੇਰੀ ਮਾਂ ਬੜੀ, ਉਸ ਦੇਵੀ ਜੀ ਨੇ ਮੈਨੂੰ ਉਤਾਰਿਆ, ਸਭ ਕੁਛ ਮੇਰਾ ਉਹਨਾਂ ਨੇ ਕੀਤਾ। ਉਹਨਾਂ ਨੇ ਇਹ ਵੀ ਦਿਨ ਦੱਸਿਆ ਸੀ ਵੀ ਸ਼ੁੱਕਰਵਾਰ ਹੋਵੇ ਦਾ ਜਾਂ ਸੋਮਵਾਰ, ਦਿਵਾਲੀ ਤੋਂ ਦੂਜਾ ਦਿਨ, ਵੀ ਜਿੱਦਣ ਅਸੀਂ ਤੁਹਾਡੇ ਤੋਂ ਚੱਲ ਜਾਣਾ, 21, 22, 23, 24 ਅਤੇ 30 ਨੂੰ ਮੇਰੀ ਕਿਰਿਆ, ਇਹ ਵੀ ਸਾਨੂੰ ਦੱਸਿਆ ਸੀ ਉਹਨਾਂ। ਅਤੇ ਜੋ ਗੱਲਾਂ 8 ਸਾਲ ਸਾਨੂੰ ਪਹਿਲਾਂ ਦੀਆਂ ਦੱਸੀਆਂ ਨੇ ਵੀ ਅਸੀਂ ਚੱਲ ਜਾਣਾ, ਸਾਨੂੰ ਆਪਣੀ ਮੌਤ ਦਾ ਪਤਾ, ਬਾਲਾ ਜੀ ਨੂੰ ਆਪਣੀ ਦਾ ਪਤਾ। ਹੋਰ ਸਵਾਮੀ ਜੀ ਸਾਨੂੰ ਆਸ਼ੀਰਵਾਦ ਦੇ ਕੇ ਜਾਣ, ਆਪਣੇ ਬੇਟੇ ਨੂੰ ਆਸ਼ੀਰਵਾਦ ਦੇਣ, ਦੁਨੀਆਂ ਤੋਂ ਨਾਮ ਕਮਾਉਣ ਅਤੇ ਗੱਦੀ 'ਤੇ ਬਹਿਣ ਅਤੇ ਦੁਨੀਆਂ ਤੋਂ ਜਸ ਖੱਟਣ। ਮੈਂ ਨੀਲੂ ਸ਼ਰਮਾ, ਸਦਰ ਥਾਣਾ ਸਾਂਝ ਕੇਂਦਰ ਤੋਂ ਦੀ ਮੈਂਬਰ, ਔਰ ਮੈਂ ਇਸ ਮੰਦਰ ਦੇ ਨਾਲ ਜੁੜੇ ਹੋਏ ਲਗਭਗ ਮੈਨੂੰ 15 ਸਾਲ ਤੋਂ ਮੈਂ ਇਸ ਮੰਦਰ 'ਚ ਜੁੜੀ ਹੋਈ ਹਾਂ। ਔਰ ਵਾਕਿਆ ਹੀ ਪ੍ਰਦੀਪ ਸ਼ਰਮਾ ਜੀ ਬਹੁਤ ਹੀ ਅੱਛੇ ਜੋਤਸ਼ੀ ਔਰ ਬਹੁਤ ਹੀ ਦੂਰਦਰਸ਼ੀ ਸੀ। ਉਹਨਾਂ ਨੇ ਲੋਕਾਂ ਦੇ ਬਹੁਤ ਜ਼ਿਆਦਾ ਭਲੇ ਦੇ ਕੰਮ ਕੀਤੇ, ਔਰ ਉਹਨਾਂ ਨੇ, ਉਹਨਾਂ ਦੀ ਜਿਹੜੀ ਜਾਤ ਹੈ ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਵਿਰਾਜਮਾਨ ਰਹੇਗੀ। ਉਹਨਾਂ ਦੀ ਕਮੀ ਅਸੀਂ ਕਦੀ ਵੀ ਪੂਰੀ ਨਹੀਂ ਕਰ ਸਕਾਂਗੇ, ਲੇਕਿਨ ਉਹਨਾਂ ਨੇ ਜੋ ਕੁਛ ਕੀਤਾ ਉਹ ਇੱਕ ਪਬਲਿਕ ਲਈ ਕੀਤਾ, ਔਰ ਇੱਕ ਬਹੁਤ ਵੱਡੀ ਗੱਲ ਕਿ ਉਹ ਆਪਣੇ ਸਭ ਤੋਂ ਛੋਟੇ ਬੇਟੇ ਕਰਨ ਸ਼ਰਮਾ ਨੂੰ 10 ਸਾਲ ਤੋਂ ਆਪਣੇ ਨਾਲ ਜੋੜ ਕੇ ਚੱਲ ਰਹੇ ਸੀ। ਜਿਸ ਤਰ੍ਹਾਂ ਕਿ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਮੈਂ ਹੁਣ ਜ਼ਿਆਦਾ ਦੇਰ, ਉਹਨਾਂ ਨੇ ਆਪਣਾ ਵੀ ਜੋਤਿਸ਼ ਲਾਇਆ ਹੋਇਆ ਸੀ ਕਿ ਇੰਨੇ ਦਿਨ 'ਚ ਮੈਂ ਚਲੇ ਜਾਣਾ, ਔਰ ਉਹਨਾਂ ਨੇ ਕਰਨ ਸ਼ਰਮਾ ਨੂੰ ਆਪਣੀ ਸਾਰੀ ਜੋਤਿਸ਼ ਵਿੱਦਿਆ ਔਰ ਕਰਨ ਸ਼ਰਮਾ ਨੂੰ ਸਾਰੀ ਗੱਦੀ ਦੀ ਨੌਲੇਜ ਦਿੱਤੀ। ਔਰ ਮੈਂ ਪਬਲਿਕ ਨੂੰ ਅਪੀਲ ਕਰਦੀ ਹਾਂ ਕਿ ਉਹ ਇਸੇ ਤਰ੍ਹਾਂ ਚਿੰਤਪੁਰਨੀ ਮਾਤਾ ਦੇ ਮੰਦਰ ਆਉਣ ਅਤੇ ਆਪਣੀਆਂ ਉਸੇ ਤਰ੍ਹਾਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ, ਉਸੇ ਤਰ੍ਹਾਂ ਜੋਤਿਸ਼ ਲਾਇਆ ਜਾਏਗਾ, ਕਿਉਂਕਿ ਮੈਂ ਕਰਨ ਸ਼ਰਮਾ ਕੋਲੋਂ ਵੀ ਜੋਤਿਸ਼ ਲਗਵਾਉਂਦੀ ਰਹੀ ਹਾਂ, ਔਰ ਕਰਨ ਸ਼ਰਮਾ ਸੱਚਮੁੱਚ ਹੀ ਉਹਨਾਂ ਤੋਂ ਵੀ ਇੱਕ ਨੰਬਰ ਅੱਗੇ ਹਨ ਅਤੇ ਉਹ ਵੀ ਬਿਲਕੁਲ ਸਹੀ ਦੱਸਦੇ ਆ, ਔਰ ਉਹਨਾਂ ਕੋਲ ਇਸ ਟਾਈਮ ਸਭ ਕੁਛ ਆਪਣੇ ਪਾਪਾ ਦਾ ਉਹਨਾਂ ਕੋਲ ਹੈ।
ਔਰ ਮੈਂ ਉਹਨਾਂ ਨੂੰ ਵੀ ਇਹੀ ਰਿਕੁਐਸਟ ਕਰਾਂਗੀ ਕਿ ਉਹ ਪਬਲਿਕ ਦੀ ਸੇਵਾ ਕਰਨ ਅਤੇ ਉਹ ਇੱਥੇ ਬੈਠ ਕੇ ਆਪਣੀ ਗੱਦੀ 'ਤੇ ਵੱਧ ਤੋਂ ਵੱਧ ਲੋਕਾਂ ਦਾ ਭਲਾ ਕਰਨ। ਜੈ ਸ਼੍ਰੀ ਰਾਮ। ਮੈਂ ਜੀ ਮੋਤੀ ਲਾਲ ਪੁਰੀ, ਲਕਸ਼ਮੀ ਨਗਰ ਕਪੂਰਥਲਾ ਦਾ ਰਹਿਣ ਵਾਲਾ। ਪੁਰਾਣਾ ਮੈਂ ਛੋਰੀਆਂ ਮਹੱਲੇ ਦੇ ਵਿੱਚ ਰਹਿ ਰਿਹਾ ਸੀ, ਜਦਕਿ ਮੈਨੂੰ ਪ੍ਰਦੀਪ ਸ਼ਰਮਾ ਜੀ ਨੇ ਅੱਜ ਤੋਂ ਮਤਲਬ ਤਕਰੀਬਨ 7-8 ਮਹੀਨੇ ਪਹਿਲਾਂ, ਫਰਵਰੀ ਮਹੀਨੇ ਦੇ ਵਿੱਚ ਮਾਰਚ 'ਚ ਜਗਰਾਤਾ ਸ਼ੁਰੂ ਹੁੰਦਾ, ਅਤੇ ਉਸ ਤੋਂ ਪਹਿਲਾਂ ਇਹਨਾਂ ਨੇ ਮੈਨੂੰ ਬੁਲਾ ਕੇ ਕੁਛ ਗੱਲਾਂ ਸਾਂਝੀਆਂ ਕੀਤੀਆਂ, ਜਿਹਦੇ ਬਾਰੇ ਮੈਨੂੰ ਇਹਨਾਂ ਨੇ ਕੁਛ ਇਹੋ ਜਿਹੀ ਗੱਲਾਂ ਵੀ ਜਾਣਕਾਰੀ ਜੀ ਲਿਆਉਂਦੀਆਂ ਕਿ ਵੀ ਦੇਖੋ ਜੀ, ਮੈਂ ਨਾ ਜਿਹੜੇ ਇਸ ਸਾਲ ਦੇ ਜਿਹੜੇ ਤਿਉਹਾਰ ਆ ਦਿਨ ਆ ਨਾ, ਜਲਦੀ ਜਲਦੀ ਨਿਕਲ ਜਾਣ ਤਾਂ ਠੀਕ ਹੈ। ਵੈਸੇ ਮੇਰੇ ਵਾਸਤੇ ਜਿਹੜਾ ਇਹ ਦਿਵਾਲੀ ਵਾਲਾ ਮਹੀਨਾ 21 ਔਰ 22 23 ਤਰੀਕ ਜਿਹੜੀ ਹੈ ਮੇਰੇ ਲਗਨ ਦੇ ਵਿੱਚ ਹੈ ਨਹੀਂ। ਮੈਂ ਕਿਹਾ ਪੰਡਿਤ ਜੀ ਤੁਸੀਂ ਇੱਦਾਂ ਦੀ ਗੱਲਾਂ ਨਾ ਕਰੋ। ਕਹਿੰਦੇ ਮੈਨੂੰ ਪੰਡਿਤ ਜੀ ਤੁਸੀਂ ਕਿਹੋਗੇ ਮੈਨੂੰ, ਮੈਂ ਤਾਂ ਤੁਹਾਡਾ ਛੋਟਾ ਭਰਾ ਹਾਂ, ਮੇਰਾ ਭਰਾਵਾਂ ਵਾਲਾ ਤੁਹਾਡਾ ਪਿਆਰ ਹੈ, ਮੈਂ ਤਾਂ ਪਿੱਛੇ ਤੁਹਾਨੂੰ ਦੱਸਿਆ, ਲੇਕਿਨ ਇਹ ਕਿਸੇ ਨੂੰ ਤੁਸੀਂ ਜ਼ਾਹਰ ਨਹੀਂ ਕਰਨੀ। ਮੈਂ ਤਾਂ ਚਲੋ ਕੋਈ ਨਹੀਂ, ਜੇ ਦੱਸ ਦਿੱਤਾ ਚਲੋ ਠੀਕ ਆ, ਤੁਸੀਂ ਕੁਛ ਨਹੀਂ ਹੋਣਾ, ਤੁਹਾਨੂੰ ਸਾਰੀ ਦੁਨੀਆ ਨੂੰ ਮਾਮੂਲੀ ਸ਼ੂਗਰ ਹੁੰਦੀ ਹੈ, ਕੋਈ ਐਸੀ ਗੱਲ ਘਬਰਾਉਣ ਵਾਲੀ ਨਹੀਂ। ਬਾਕੀ ਰਹਿ ਗਈ ਗੱਲ ਜੀ, ਜਦੋਂ ਇਹਨਾਂ ਨੇ ਟਾਈਮ ਆਇਆ, ਪਤਾ ਲੱਗਾ ਵੀ ਠੀਕ ਨਹੀਂ ਗਏ, ਹੋਸਪਿਟਲ ਲੈ ਗਏ ਆ ਦਿਵਾਲੀ ਦੇ ਬਾਅਦ ਅਗਲੇ ਦਿਨ 20 ਤਰੀਕ ਨੂੰ, ਅਤੇ ਰਾਤ ਨੂੰ ਵਿਚਾਰੇ ਆਪਣਾ ਚੋਲਾ ਛੱਡ ਗਏ। ਸਾਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ। ਬਾਕੀ ਰਹਿ ਗਈ ਗੱਲ ਜੀ, ਇਹਨਾਂ ਦੇ ਬੇਟੇ ਆ ਕਰਨ ਸ਼ਰਮਾ ਉਸ ਲੱਕੀ, ਜਿਨ੍ਹਾਂ ਨੂੰ ਮੈਂ ਤਕਰੀਬਨ 10 ਸਾਲ ਤੋਂ ਜ਼ਿਆਦਾ ਟਾਈਮ ਤੋਂ ਇੱਥੇ ਮੈਂ ਦੇਖ ਰਿਹਾ, ਇਹਨਾਂ ਦੇ ਨਾਲ ਹੀ ਬੈਠੇ ਹੁੰਦੇ ਆ, ਉਹ ਸਾਰਾ ਕੰਮ ਪੂਰੀ ਵਿਧੀ ਦੇ ਨਾਲ, ਆਮ ਜਿਹੜੇ ਵੀ ਸ਼ਰਧਾਲੂ ਸੰਗਤ ਆਉਂਦੀ ਹੈ ਉਹਨਾਂ ਨੂੰ ਪੂਰੀ ਜਾਣਕਾਰੀ ਦਿੰਦੇ ਨੇ। ਕਦੀ ਇਹ ਨਹੀਂ ਉਹਨਾਂ ਨੇ ਕਿਹਾ ਵੀ ਲੈ ਵੀ ਤੁਸੀਂ ਜੀ ਠਹਿਰ ਕੇ ਆਓ ਜਾਂ ਬਾਅਦ 'ਚ ਆਓ ਜਾਂ ਕੱਲ੍ਹ ਆਓ, ਜਿਹੜਾ ਆ ਗਿਆ ਉਹਨੂੰ ਬਿਲਕੁਲ ਐਨ ਤਸੱਲੀ ਬਖਸ਼ ਉਹਨਾਂ ਦੇ, ਮਤਲਬ ਉਹਨੇ ਜੋ ਕਾਰਵਾਈ ਦੱਸਣੀ ਹੈ ਕਿ ਤੁਸੀਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਉਪਾਅ ਕਰੋ, ਉਹਦੇ ਨਾਲ ਸਭ ਠੀਕ ਹੋ ਜਾਣਗੇ। ਬਾਕੀ ਇਸ ਤੋਂ ਜ਼ਿਆਦਾ ਮੈਂ ਔਰ ਕੁਛ ਨਹੀਂ ਕਹਿ ਸਕਦਾ, ਬਸ ਇਹਨਾਂ ਦੀ ਘਾਟ ਜਿਹੜੀ ਹੈ ਪੂਰੀ ਨਹੀਂ ਹੋ ਸਕਦੀ। ਬਾਕੀ ਪਰਮਾਤਮਾ ਮਾਤਾ ਰਾਣੀ ਇਹਨਾਂ ਦੇ ਬੱਚਿਆਂ ਦੀ ਲੰਬੀ ਉਮਰ ਕਰੇ, ਬਾਕੀ ਇਹਨਾਂ ਨੂੰ ਬਲ ਬਖਸ਼ਣ ਦਾ, ਮਤਲਬ ਤਾਕਤ ਬਖਸ਼ੇ ਮਾਤਾ ਰਾਣੀ, ਔਰ ਇਸ ਤੋਂ ਜ਼ਿਆਦਾ ਮੈਂ ਕੁਛ। ਜੈ ਮਾਤਾ ਜੀ। ਮਾਤਾ ਚਿੰਤਪੂਰਨੀ ਮੰਦਰ, ਅਜੀਤ ਨਗਰ, ਕਾਂਜਲ ਰੋਡ, ਕਪੂਰਥਲਾ ਦੇ ਵਿੱਚ, ਪ੍ਰਦੀਪ ਸਵਾਮੀ ਜੀ ਜਿਹੜੇ ਕਿ ਪਿਛਲੇ 10 ਸਾਲਾਂ ਤੋਂ ਇੱਥੇ ਮੰਦਰ ਦੇ ਵਿੱਚ ਪਬਲਿਕ ਦੀ ਜਿਹੜੀ ਧਾਰਮਿਕ ਤੌਰ 'ਤੇ ਜਿਹੜੇ ਸੇਵਾ ਕਰਦੇ ਆ ਰਹੇ ਹੈ। ਪਿਛਲੇ ਸਮਾਂ ਤੋਂ ਮੈਂ ਜਿੰਨੇ ਵਾਰੀ ਵੀ ਇਹਨਾਂ ਨੂੰ ਆਇਆ ਅਤੇ ਜਿੰਨੇ ਵੀ ਪ੍ਰੋਗਰਾਮਾਂ ਦੇ ਵਿੱਚ ਮੈਂ ਆਇਆ, ਮੈਨੂੰ ਇਹ ਮਹਿਸੂਸ ਹੋਇਆ ਕਿ ਉਹ ਬਿਲਕੁਲ ਨਿਸ਼ਪਕਸ਼ ਅਤੇ ਬਿਨਾਂ ਕਿਸੇ ਭੇਦਭਾਵ ਦੇ ਲੋਕਾਂ ਦੀ ਸਰਵਿਸ ਆ ਦੇ। ਅਗਰ ਮੈਂ ਪ੍ਰੋਡਿਕਸ਼ਨ ਦੇ ਤੌਰ 'ਤੇ ਗੱਲ ਕਰਾਂ ਤਾਂ ਜਿੰਨੇ ਵੀ ਲੋਕਾਂ ਨੂੰ ਮੈਂ ਉਹਨਾਂ ਦੇ ਸਾਹਮਣੇ ਆਪਣੇ ਸਾਹਮਣੇ ਗੱਲਬਾਤ ਕਰਦੇ ਜਾਂ ਉਹਨਾਂ ਦੇ ਬਾਰੇ ਦੱਸਦਾ ਦੇਖਿਆ ਤਾਂ ਉਹਨਾਂ ਦੀ ਜਿਹੜੀ ਵੀ ਪ੍ਰੋਡਿਕਸ਼ਨ ਸੀ ਉਹ 99.99 ਜਿਹੜੀ ਸੱਤ ਹੋਈ ਹੈ। ਹੁਣ ਉਹਨਾਂ ਤੋਂ ਬਾਅਦ ਉਹਨਾਂ ਦੇ ਪੁੱਤਰ ਜਿਹੜੇ ਕਿ ਉਹਨਾਂ ਦੇ ਨਾਲ, ਉਹਨਾਂ ਨੇ ਇਹਨਾਂ ਨੂੰ ਪੂਰੀ ਤਰ੍ਹਾਂ ਇਸ ਐਜੂਕੇਸ਼ਨ ਬਾਰੇ ਪੂਰਾ ਐਜੂਕੇਟ ਕੀਤਾ ਹੈ, ਅਤੇ ਮੈਂ ਇਹ ਮਹਿਸੂਸ ਕੀਤਾ ਹੈ ਕਿ ਹੁਣ ਉਹਨਾਂ ਤੋਂ ਬਾਅਦ ਇਸ ਗੱਦੀ ਦੇ ਉੱਤੇ ਉਹਨਾਂ ਦੇ ਪੁੱਤਰ ਪਬਲਿਕ ਦੀ ਪੂਰੀ ਪੂਰੀ ਸੇਵਾ ਕਰਨਗੇ ਅਤੇ ਲੋਕਾਂ ਨੂੰ ਇਸ ਗਿਆਨ ਵਰਧਿਤ ਕਰਨਗੇ ਅਤੇ ਲੋਕਾਂ ਨੂੰ ਐਜੂਕੇਟ ਕਰਨਗੇ ਅਤੇ ਲੋਕਾਂ ਦੀ ਆਉਣ ਵਾਲੀ ਜਿਹੜੀ ਸਮੱਸਿਆ ਹੈ ਉਹ ਮਾਤਾ ਚਿੰਤਪੂਰਨੀ ਦੇ ਰਾਹੀਂ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਹੱਲ ਕਰਨਗੇ। ਜੈ ਮਾਤਾ ਦੀ।